यो नौजवान है लाभ सिंह उगो के जो भदौड़ तो मुख्यमंत्री चन्नी नू टक्कर देने दे तैयार है। चरणजीत चन्नी के ऐलान करने तो पहला इलेक्शन की कंपेनिंग का स्वाद आ रहा है, लड़न का स्वाद आ रहा है कि चरणजीत चन्नी के ऐलान करने तो बाद स्वाद आया भी हूँ चरणजीत चन्नी का पेचा है। चरणजीत सिंह चन्नी का ऐलान होया उस तो बाद स्वाद आने लगे, असल च लगता हूँ कि असं इलेक्शन लड़ रहे हैं। जदों तो चरणजीत सिंह चन्नी नूं ऐलान करिया जिहड़े चैनलों नूं असीं टैलीविजन ते देखदे हुंदे सी घरे बह के वह भदौड़ च मैनूं लभ रहे हैं। उस तो बाद दी हवा बदली जी लगती है क्योंकि पहला थोड़ा सुनते काफ़ी वाह वाह चल रही थी थोड़ी कोई माड़ा मोटा तो चन्नी का प्रभाव पिया होना फिर भी मुख्यमंत्री चन्नी के आने के नाल थोड़े जे प्रभाव पे ने जी। एक तो यह कि सारा मीडिया मैनू लभ रहा, सैकेंडली मेरे पिंड के जो लोग ने ना वो मैं कह रहा कि साडा पिंड छड़ दे तू अगला सामने इतने असं गर्द कढ़ देंगे, इन्ना क प्रभाव पिया। क्योंकि चरणजीत सिंह चन्नी के लड़न के नाल साढ़े हल्के लोग कहते कि स्वाद ही होना होगा। आम आदमी पार्टी तो चलो उही पासे जे पई पार्टी है तो दो दिन पहला रलो लैक्चर दे दिओ ते ट्रैक्टर दे दिंदी है पार्टी। धौला कांग्रेस चले गए आम तौर पर पार्टी वालों तो यही होंगे भी चलो साडा बंदा मतलब बहुत गलत हो गया साडा बंदा चले गया दूजी पार्टी से, कहिंदे लाभ सिंह उगो नूं चा चढ़िया भी हुण मेरा नंबर लगेगा। सीएम नूं हार दा मूँह देखना पै गया तो जवाबदेही औखी हो जाणी हाईकमांड अगे ते कांग्रेस सारा कुछ जोर ला दूगी आपदा इत्थे ते जित के आए थे किसान तो उन्होंने किसानों हुंगारा मिलना चाहिए सी चाहे जो पार्टियां अकाली दल तो कांग्रेस में लोगों ने देख लिया तो किसान वाली पार्टी के बराबर जो थोड़ा आम आदमी पार्टी लोग देखते हैं तो जो समझौता से आपसी किसानों का आम आदमी पार्टी का हो जाना चाहिए सी कहते उस केजरीवाल जी ने पैर नहीं लाए चंगी तरह सी। आज तक वर्गे NDTV SCNN चैनल पर चल रहे TV से उदो घरद्या का माता पिता का भरावान भैनों का कहो जहाँ रिएक्शन से चरणजीत चन्नी के खिलाफ लड़ रहे हो कल जित गए कल सरकार बन गई विधानसभा चले गए बहुत यहोजे लोग मिलने जिन्हों बारे तुम सोचा नहीं होना यहोजे ऑफर देने जोड़े बड़े सोहने सुनखे लगनगे भी हाँ यार आह ऑफर तो चलो जिंदगी सौखी करना से ठीक है MLA भी बने रहोंगे सब कुछ हो जाएगा यहोजी चीज़ा खिंच सकती हैं। मैं सुना केजरीवाल जी थोड़ा हीरो कह के बुलाते हैं की खासियत है पहली बार तुम केजरीवाल जी ने मिलन गए थे कहते थोड़ा फोन आया से केजरीवाल जी का ਤੇ ਤੁਹਾਨੂੰ ਵਿਸ਼ਵਾਸ ਨਹੀਂ ਹੋਇਆ ਸੀਗਾ ਇੱਕ ਵਾਰੀ ਕਿੱਸਾ ਸੁਣਾ ਦਿਓ ਸਾਡੇ ਦਰਸ਼ਕਾਂ। ਸਤਿ ਸ਼੍ਰੀ ਅਕਾਲ ਦੋਸਤੋ ਮੈਂ ਗੁਰਪਾਲ ਸਿੰਘ ਬਰਾੜ ਸਕਰੋਲ ਪੰਜਾਬ ਤੇ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਨੇ ਲਾਭ ਸਿੰਘ ਉਗੋ ਕੇ ਉਹ ਨੌਜਵਾਨ ਆਮ ਆਦਮੀ ਪਾਰਟੀ ਵੱਲੋਂ ਜੋ ਭਦੌੜ ਤੋਂ ਸੀਟ ਲੜ ਰਿਹਾ ਜਦੋਂ ਭਦੌੜ ਦੀ ਗੱਲ ਆਉਂਦੀ ਤੁਹਾਨੂੰ ਯਾਦ ਆ ਜਾਣਾ ਕਿ ਭਦੌੜ ਤੋਂ ਚਰਨਜੀਤ ਚੰਨੀ ਜੋ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੇ ਉਹ ਵੀ ਸੀਟ ਲੜ ਰਹੇ ਨੇ ਮਤਲਬ ਇੱਕ ਆਮ ਘਰ ਦਾ ਨੌਜਵਾਨ ਪੰਜਾਬ ਦੇ ਮੁੱਖ ਮੰਤਰੀ ਨੂੰ ਕਰੋੜਾਪਤੀ ਨੂੰ ਟੱਕਰ ਦੇਣ ਦੇ ਲਈ ਤਿਆਰ ਹੈ। आम आदमी पार्टी वालों के खासियत तो जरूर है जो इन्होंने असं को बैठते हैं तो आसे पास कोई डर जा नहीं बहुता होंगे भी इन्ने मिनट लैने आए करने हैं। खैर आम आदमी वाली इन्हों गल कुछ लीडर हैगी है जो इस नौजवान के भी है और दूजे लीडर बहुत समा पहला टाइम फिक्स करना पैंता इतने आके इन्हों मिल के टाइम भी मिल जाता। सो आम आदमी वाली गल हजे तक तो है जो परमात्मा ने इन्हों कल पावर बख्शी उस तो बाद पता नहीं आम रहन ज खास रहने समा दसेगा पर यह नौजवान है लाभ सिंह उगो के जो भदौड़ तो मुख्यमंत्री चन्नी नू टक्कर देने लिए तैयार है। भगवंत मान उन्होंने थोड़े दिन पहला एक दो दिन पहला PC की थी प्रेस कॉन्फ्रेंस के कहा कि हुण स्वाद आऊगा। अच्छा लाभ सिंह जी बहुत बहुत स्वागत है। अच्छा पहला वाहवा टाइम हो गया थोड़ी तो किस्मत इन्नी चंगी है भी थोड़ा पहली लिस्ट के नाम आ गया से आम आदमी पार्टी के उस तो पहला चरणजीत चन्नी के ऐलान करने तो पहला इलेक्शन की कंपेनिंग का स्वाद आ रहा है लड़न का स्वाद आ रहा है कि चरणजीत चन्नी के ऐलान करने तो बाद स्वाद आया भी हुण चरणजीत चन्नी का पेचा है हुण आ रहा है। अच्छा हुण स्वाद आ रहा है नहीं सच्ची सच्ची दिल चो गल दसो भी डर लग रहा माड़ा माड़ा तगड़े बंदे नूं पंगा पै गया 2013 तो पार्टी दे नाल चले हुए हैं जो दिल दे विच उही जवान ते है। जिस दिन चरणजीत सिंह चन्नी का ऐलान होया उस तो बाद स्वाद आने लगे, असल च तां लगदा हुण कि असीं इलेक्शन लड़ रहे हैं। अच्छा पहला सिर्फ मतलब लोगों जा रहे थी ते हुण लग रहा कि इलेक्शन लड़ रहे हैं। अच्छा ए लगता भी जिमें जो थोड़ी गल करते कहते पंजाब सब तो जो आम जे घर का आम जे पिंड गलों के आम लोगों के उठा उम्मीदवार लाभ सिंह उगो के है तो आके थोड़े खिलाफ ही चरणजीत चन्नी ने ऐलान करता कोई मन के माड़ा मोटा डर जा धड़कू तो होगा किसी ने एक पास चलता जो हों डर जो इग्नोर जहाँ करते रहने लोगों का फतवा देख के। देखो जी गल इस तरह की है कि तुम आए हो तो
ਜਦੋਂ ਤੋਂ ਚਰਨਜੀਤ ਸਿੰਘ ਚੰਨੀ ਨੂੰ ਐਲਾਨ ਕਰਿਆ, ਜਿਹੜੇ ਚੈਨਲਾਂ ਨੂੰ ਅਸੀਂ ਟੈਲੀਵਿਜ਼ਨ 'ਤੇ ਦੇਖਦੇ ਹੁੰਦੇ ਸੀ ਘਰੇ ਬਹਿ ਕੇ, ਉਹ ਭਦੌੜ 'ਚ ਮੈਨੂੰ ਲੱਭ ਰਹੇ ਆ। ਅਤੇ ਮਤਲਬ ਕੀ ਹੋ ਰਿਹਾ ਕਿ ਉਹ ਕਿਹੜਾ ਬੰਦਾ ਜਿਹਦੇ ਖਿਲਾਫ਼ ਕਾਂਗਰਸ ਨੂੰ ਆਪਦਾ ਮੁੱਖ ਮੰਤਰੀ ਉਤਾਰਨਾ ਪਿਆ, ਅਸੀਂ ਉਹਨੂੰ ਲੱਭੀਏ। ਅਤੇ ਜੰਗੀਆਣੇ ਦੇ ਖੇਤਾਂ ਦੇ ਵਿੱਚ ਅੱਜ ਤੱਕ ABP ਨਿਊਜ਼ ਵਾਲੇ ਲਾਭ ਸਿੰਘ ਗੁੱਗੋ ਕਿਹਨੂੰ ਲੱਭ ਰਿਹਾ ਸੀ, ਕੋਈ ਬੰਦਾ ਕਿਹੜਾ ਜਿਹਦੇ ਖਿਲਾਫ਼ ਚਰਨਜੀਤ ਚੰਨੀ ਲੱਭ ਰਿਹਾ। ਮੈਂ ਤੁਹਾਨੂੰ ਦੱਸ ਦਿੰਦਾ, ਨੈਸ਼ਨਲ ਗੱਲ ਕਹਿੰਦੇ ਵੀ ਮੈਂ ਛੋਟਾ ਲੱਗੂੰਗਾ, ਇੰਟਰਨੈਸ਼ਨਲ CNN ਚੈਨਲ ਵੀ ਇਹਨਾਂ ਦੇ, CNN ਵੀ ਕਰ ਗਿਆ ਨਾ, ਇੰਟਰਨੈਸ਼ਨਲ ਚੈਨਲ ਵੀ ਇਹਨਾਂ ਦੀ ਇੰਟਰਵਿਊ ਕਰ ਗਏ, ਅੱਜ ਤੱਕ NDTV CNN ਚੈਨਲ ਇਹਨਾਂ ਨੂੰ ਲੱਭ ਰਹੇ ਨੇ, ਕਿਉਂਕਿ ਚਰਨਜੀਤ ਚੰਨੀ ਦੇ ਖਿਲਾਫ਼ ਇਹਨਾਂ ਦਾ ਮਤਲਬ ਇਲੈਕਸ਼ਨ ਦੇ ਵਿੱਚ ਚੋਣ ਲੜ ਰਹੇ ਨੇ, ਔਰ ਲੋਕਾਂ ਨੂੰ ਮਤਲਬ ਇਹ ਲੱਗ ਰਿਹਾ, ਮੀਡੀਆ ਨੂੰ ਵੀ ਇਹ ਲੱਗ ਰਿਹਾ ਵੀ ਇਹੋ ਜਿਹਾ ਕੌਣ ਮੁੰਡਾ ਜਿਹਨੂੰ ਚਰਨਜੀਤ ਚੰਨੀ ਨੂੰ ਉਤਾਰਨਾ ਪੈ ਗਿਆ, ਕਿਉਂਕਿ ਹਲਕੇ ਦੇ 117 ਨੇ ਕਿਤੇ ਵੀ ਉਤਰ ਸਕਦੇ ਸੀ, ਰਿਜ਼ਰਵ ਹਲਕੇ ਵੀ ਬਹੁਤ ਨੇ, ਬਹੁਤ ਜਗ੍ਹਾ 'ਤੇ ਉਤਰ ਸਕਦੇ ਸੀ, ਪਰ ਇਹਨਾਂ ਦੇ ਖਿਲਾਫ਼ ਹੀ। ਅੱਛਾ, ਫਿਰ ਉਸ ਤੋਂ ਬਾਅਦ ਕੋਈ ਹਵਾ ਬਦਲੀ ਜੇ ਲੱਗਦੀ ਹੈ, ਕਿਉਂਕਿ ਪਹਿਲਾਂ ਤੁਹਾਨੂੰ ਕਹਿ ਸੁਣਦੇ ਸੀ ਕਾਫ਼ੀ ਵਾਹ ਵਾਹ ਚੱਲ ਰਹੀ ਸੀ ਤੁਹਾਡੀ, ਕੋਈ ਮਾੜਾ ਮੋਟਾ ਤਾਂ ਚੰਨੀ ਦਾ ਪ੍ਰਭਾਵ ਪਿਆ ਹੋਣਾ, ਫਿਰ ਵੀ ਮੁੱਖ ਮੰਤਰੀ ਚੰਨੀ ਦੇ ਆਉਣ ਦੇ ਨਾਲ ਥੋੜ੍ਹੇ ਜਿਹੇ ਪ੍ਰਭਾਵ ਪਏ ਨੇ ਜੀ। ਇੱਕ ਤਾਂ ਇਹ ਆ ਕਿ ਸਾਰਾ ਮੀਡੀਆ ਮੈਨੂੰ ਲੱਭ ਰਿਹਾ, ਸੈਕੰਡਲੀ ਮੇਰੇ ਪਿੰਡਾਂ ਦੇ ਜਿਹੜੇ ਲੋਕ ਨੇ ਨਾ, ਉਹ ਮੈਨੂੰ ਕਹਿ ਰਿਹਾ ਕਿ ਸਾਡਾ ਪਿੰਡ ਛੱਡ ਦੇ, ਤੂੰ ਅਗਲਾ ਸਾਹਮਣੇ ਇੱਥੇ ਅਸੀਂ ਗਰਦ ਕੱਢ ਦਾਂਗੇ, ਇੰਨਾ ਕੁ ਪ੍ਰਭਾਵ ਪਿਆ। ਅੱਛਾ, ਲੋਕ ਤੁਹਾਡੇ ਨਾਲ ਹੋਰ ਹੋ ਗਏ ਜੀ, ਕਿਉਂਕਿ ਚਰਨਜੀਤ ਸਿੰਘ ਚੰਨੀ ਦੇ ਲੜਨ ਦੇ ਨਾਲ ਸਾਡੇ ਹਲਕੇ ਦੇ ਲੋਕ ਕਹਿੰਦੇ ਕਿ ਸਵਾਦ ਹੀ ਹੁਣ ਆਊਗਾ। ਅੱਛਾ, ਭਗਵੰਤ ਮਾਨ ਦਾ ਨੇ ਫੋਨ ਕੀਤਾ ਜਦੋਂ ਚੰਨੀ ਚੰਨੀ ਨੇ ਐਲਾਨ ਕੀਤਾ ਤੁਹਾਡੇ ਨਾਲ ਕੀ ਗੱਲ? ਮਾਨ ਸਾਹਿਬ ਨੇ ਮੇਰੇ ਲਈ PC ਕਰੀ, ਤੇ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਵੀਡੀਓ ਦੇ ਥਰੂ ਮੈਸੇਜ ਦਿੱਤਾ ਕਿ ਇੱਕ ਪਾਸੇ ਮੁੱਖ ਮੰਤਰੀ ਲੜ ਰਿਹਾ ਤੇ ਇੱਕ ਪਾਸੇ ਸਾਡਾ ਆਮ ਜੇ ਘਰ ਦਾ ਬੱਚਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮਾਨ ਸਾਹਿਬ ਹਲਕੇ ਦੇ ਵਿੱਚ ਵੀ ਆਉਣਗੇ, ਔਰ ਪਾਰਟੀ ਦੇ ਜਿਹੜੀ ਹੋਰ ਸੀਨੀਅਰ ਲੀਡਰਸ਼ਿਪ ਆ ਉਹ ਵੀ ਆਊਗੀ। ਅੱਛਾ, ਲਾਭ ਉਮਰ ਕਿੰਨੀ ਕੁ ਹੈ ਤੁਹਾਡੀ? ਮੇਰੀ 35 ਸਾਲ। ਅੱਛਾ, ਤੁਸੀਂ 2013 ਦੇ ਵਿੱਚ ਤੁਸੀਂ ਆਏ ਸੀਗੇ ਇਸ ਪਾਰਟੀ ਦੇ ਵਿੱਚ, 2012-13 ਦੇ ਵਿੱਚ, ਅਤੇ ਉਦੋਂ ਲੱਗਦਾ ਸੀ ਵੀ ਇੰਨਾ ਜਲਦੀ ਮੈਨੂੰ ਟਿਕਟ ਵੀ ਮਿਲ ਜੂਗੀ? 2013 ਦੇ ਜੀ ਆਖਰੀ ਆਮ ਆਦਮੀ ਪਾਰਟੀ ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਐਂ ਹੁੰਦਾ ਵੀ ਆਮ ਆਦਮੀ ਪਾਰਟੀ ਤਾਂ ਚਲੋ ਉਹੀ ਪਾਸੇ 'ਚ ਪਈ ਪਾਰਟੀ ਹੈ, ਦੋ ਦਿਨ ਪਹਿਲਾਂ ਰਲੋ ਲੈਕਚਰ ਦੇ ਦਿਓ ਅਤੇ ਟਿਕਟ ਦੇ ਦਿੰਦੀ ਹੈ ਪਾਰਟੀ, ਪਰ ਤੁਹਾਨੂੰ ਲੰਬਾ ਸਮਾਂ ਹੋ ਗਿਆ, ਪਰ ਫਿਰ ਵੀ 2022 'ਚ ਤੁਸੀਂ ਇਲੈਕਸ਼ਨ ਲੜੋਗੇ ਸੋਚਿਆ ਸੀ? 2013 ਦੇ ਆਖਰੀ ਮਹੀਨਿਆਂ ਦੇ ਵਿੱਚ ਪਾਰਟੀ ਦੇ ਨਾਲ ਅਸੀਂ ਜੁਆਇਨ ਹੋਏ ਸੀ, ਅਤੇ ਅੱਜ ਮੈਨੂੰ ਲੱਗਦਾ ਪੰਜਾਬ ਦੇ ਸਾਰੇ ਚੈਨਲ ਉਹ ਮੇਰੀ 2014 ਦੀ ਜਿਹੜੀ ਫੋਟੋ ਉਹ ਵੀ ਚਲਾ ਰਹੇ ਨੇ ਜਿਹਦੇ 'ਚ ਅਸੀਂ ਉਦੋਂ ਕੰਪੇਨਿੰਗ ਕਰਦੇ ਹੁੰਦੇ ਸੀ, ਅਤੇ ਇਹ ਸੋਚ ਕੇ ਨਹੀਂ ਸੀ ਆਏ ਕਿ ਪਾਰਟੀ ਸਾਨੂੰ ਟਿਕਟਾਂ ਲੜਾਊਗੀ, ਬਸ ਇੰਨੀ ਕੁ ਸੋਚ ਸੀ ਕਿ ਜਿਹੜੇ ਪੰਜਾਬ 'ਚ ਅਸੀਂ ਰਹਿੰਦੇ ਹਾਂ ਜਿਹਦੇ ਹਾਲਾਤ ਵਧੀਆ ਹੋ ਜਾਣਗੇ ਤਾਂ ਮੇਰਾ ਪਰਿਵਾਰ ਵੀ ਇੱਥੇ, ਇਹੀ ਸੋਚ ਲੈ ਕੇ ਪਾਰਟੀ ਨਾਲ ਕੰਮ ਕਰਨਾ ਸ਼ੁਰੂ ਕਰਿਆ। 14 ਦੀ ਇਲੈਕਸ਼ਨ ਬੜੀ ਸ਼ਿੱਦਤ ਦੇ ਨਾਲ ਅਸੀਂ ਲੜ ਕੇ ਜਿਤਾਈ ਹਲਕੇ 'ਚੋਂ, ਫਿਰ 17 ਦੇ ਲਈ ਸਾਰੀ ਕੰਪੇਨ ਜਿਹੜੀ ਸਟੇਜਾਂ ਦੀ ਸੀਗੀ ਅਤੇ ਉਹ ਮੈਂ ਸਾਂਭੀ, ਅਤੇ 19 ਦੇ ਵਿੱਚ ਜਦੋਂ ਸਾਡੇ ਹਲਕੇ ਨੂੰ ਕਹਿੰਦੇ ਸੀ ਲਵਾਰਸ ਹੈ ਅਤੇ ਸਾਡਾ ਹੀ ਜਿਹੜਾ MLA ਸਾਡੇ ਵਿਰੁੱਧ ਸੀ, ਤਾਂ ਉਦੋਂ 11,000 ਦੀ ਲੀਡ ਦਬਾਉਣ ਦੇ ਲਈ ਮੈਂ ਹਲਕੇ ਦੇ ਲੋਕਾਂ ਦਾ ਧੰਨਵਾਦ ਕਰੂੰਗਾ ਕਿ ਉਦੋਂ ਕੰਪੇਨ ਮੈਂ ਸਾਂਭੀ ਅਤੇ ਮੇਰੇ ਹਲਕੇ ਦੇ ਲੋਕਾਂ ਨੇ ਮਾਨ ਸਾਹਿਬ ਨੂੰ 11,000 ਦੀ ਲੀਡ ਦਵਾਈ। ਅੱਛਾ, ਤੁਹਾਡੇ ਪਿਛਲੀ ਵਾਰ MLA ਤੋਂ ਪਰਮਲ ਸਿੰਘ ਧੌਲਾ ਸੀਗੇ, ਉਹ 2019 ਤੋਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਚਲੇ ਗਏ ਸੀ? ਉਹ 18 ਦੇ ਸ਼ੁਰੂਆਤ 'ਚ ਹੀ ਜਿਹੜਾ ਚਲੇ ਗਏ। ਅੱਛਾ, ਫਿਰ ਕਈ ਲੋਕ ਕਹਿੰਦੇ ਜਦੋਂ ਪਰਮਲ ਧੌਲਾ ਕਾਂਗਰਸ 'ਚ ਚਲੇ ਗਏ ਆਮ ਤੌਰ 'ਤੇ ਪਾਰਟੀ ਵਾਲਿਆਂ ਨੂੰ ਤਾਂ ਇਹ ਹੁੰਦਾ ਵੀ ਚਲੋ ਸਾਡਾ ਬੰਦਾ ਮਤਲਬ ਬਹੁਤ ਗਲਤ ਹੋ ਗਿਆ, ਸਾਡਾ ਬੰਦਾ ਚਲੇ ਗਿਆ ਦੂਜੀ ਪਾਰਟੀ 'ਚ, ਕਹਿੰਦੇ ਲਾਭ ਸਿੰਘ ਗੁੱਗੇ ਨੂੰ ਚਾਅ ਚੜਿਆ ਵੀ ਹੁਣ ਮੇਰਾ ਨੰਬਰ ਲੱਗੂਗਾ। ਦੇਖੋ ਜੀ, ਚਾਅ ਚੜਨ ਦੀ ਗੱਲ ਨਹੀਂ, ਜਦੋਂ 17 ਦੇ ਵਿੱਚ ਪਾਰਟੀ ਨੇ ਪਰਮਲ ਨੂੰ ਟਿਕਟ ਦਿੱਤੀ ਤਾਂ ਮੈਨੂੰ ਬੜੇ ਲੋਕਾਂ ਨੇ ਕਿਹਾ ਵੀ ਇਹਨੂੰ ਹਰਾਉਣ 'ਤੇ ਜ਼ੋਰ ਲਾਓ, ਮੈਂ ਕਿਹਾ ਅਸੀਂ ਉਹਨਾਂ ਚੀਜ਼ਾਂ ਦੇ ਨਹੀਂ ਲਈ ਨਹੀਂ ਆਏ ਵੀ ਕਿਸੇ ਨੂੰ। 2017 'ਚ ਵੀ ਮੰਗ ਕਰ ਰਹੇ ਸੀ ਟਿਕਟ ਦੀ? ਨਹੀਂ, ਮਤਲਬ ਜਦੋਂ ਇੱਕ ਵਾਲੰਟੀਅਰ ਹੁੰਦਾ ਤਾਂ ਮਤਲਬ ਟਿਕਟਾਂ ਦੀ ਜਿਹੜੀ ਲਿਸਟ ਭੇਜੀ ਸੀ ਉਹਦੇ 'ਚ ਮੇਰਾ ਵੀ ਨਾਂ ਸੀ, ਪਰ ਪਾਰਟੀ ਨੇ ਟਿਕਟ ਪਰਮਲ ਨੂੰ ਦਿੱਤੀ ਤਾਂ ਅਸੀਂ ਕਿਹਾ ਵੀ ਯਾਰ ਸਾਡਾ ਹੀ ਭਰਾ ਅਤੇ ਅਸੀਂ ਉਹਦੀ ਕੰਪੇਨਿੰਗ ਸਾਰੀ ਸਾਂਭੀ ਹੋਈ ਸੀ, ਅਤੇ ਜੇ ਮੈਨੂੰ ਉਦੋਂ ਬੜੇ ਲਾਲਚ ਦਿੱਤੇ ਵੀ ਤੂੰ ਇਹਨੂੰ ਹਰਾਉਣ 'ਤੇ ਜ਼ੋਰ ਲਾ, ਜੇ ਇਹ ਹਾਰੂਗਾ ਤਾਂ ਤੇਰਾ ਨੰਬਰ ਆਊਗਾ ਦੂਜੀਆਂ ਪਾਰਟੀਆਂ ਵਾਲਿਆਂ ਨੇ। ਹਾਂ, ਸਾਡੇ ਖੁਦ ਦੇ ਵਿੱਚ ਵੀ ਬੱਚੇ ਕੁਛ ਬੰਦੇ ਸੀ ਜਿਹੜੇ ਛੱਡ ਗਏ ਪਾਰਟੀ ਨੂੰ, ਤਾਂ ਪਰ ਅਸੀਂ ਸੋਚਿਆ ਵੀ ਯਾਰ ਨਹੀਂ, ਅਸੀਂ ਪੰਜਾਬ ਨੂੰ ਬਦਲਣ ਦੇ ਲਈ ਆਏ ਹਾਂ, ਇਹ ਲੜਾਈ ਟਿਕਟਾਂ ਦੀ ਨਹੀਂ ਹੈਗੀ, ਤਾਂ ਪਾਰਟੀ ਦੇ ਲਈ ਕੰਮ ਕਰਨਾ ਸ਼ੁਰੂ ਕਰਿਆ। ਪਿਰਮਲ ਦੀ ਸਟੇਜਾਂ ਦੀ ਸਾਰੀ ਜਿਹੜੀ ਮੈਨੇਜਮੈਂਟ ਸੀ ਉਹ ਮੈਂ ਹੀ ਸਾਂਭਦਾ ਸੀ, ਉਹਦੇ ਲਈ ਡੇਢ ਡੇਢ ਘੰਟਾ ਦੋ ਦੋ ਘੰਟੇ ਬੋਲੇ ਹਾਂ, ਅਤੇ ਜਿੱਤ ਦਾ ਫਤਵਾ ਦਿੱਤਾ ਸਾਡੇ ਲੋਕਾਂ ਨੇ, ਅਤੇ ਉਸ ਤੋਂ ਬਾਅਦ ਜਦੋਂ ਉਹ 18 'ਚ ਚਲਾ ਜਾਂਦਾ ਤਾਂ ਅਸੀਂ ਉਸੇ ਤਰ੍ਹਾਂ ਹੀ ਪਾਰਟੀ ਨਾਲ ਕੰਮ ਕਰ ਰਹੇ ਸੀ, ਕੋਈ ਲਾਲਚ ਨਹੀਂ ਸੀ, ਕਿਉਂਕਿ ਅਸੀਂ ਤਾਂ 13 ਤੋਂ ਲੱਗੇ ਹੋਏ ਹਾਂ ਅਤੇ 13 ਤੋਂ ਚੱਲਦੇ ਚੱਲਦੇ ਅੱਜ 22 ਤੱਕ ਆ ਗਏ। ਪਿਰਮਲ ਛੱਡ ਕੇ ਗਿਆ ਤਾਂ ਅਸੀਂ ਉਸ ਤੋਂ ਬਾਅਦ ਅਸੀਂ ਵੀ ਉਸੇ ਲੈ 'ਚ ਹੀ ਲੱਗੇ ਹੋਏ ਸੀ ਇੱਕ ਵਰਕਰ ਦੀ ਤਰ੍ਹਾਂ, ਤਾਂ ਤੁਸੀਂ ਸ਼ਾਇਦ ਮੀਡੀਆ 'ਤੇ ਕਦੇ ਮੈਂ ਗੱਲ ਨਹੀਂ ਕਹੀ, ਅੱਜ ਤੁਹਾਡੇ ਸਾਹਮਣੇ ਚਲੋ ਕਹਿ ਦਿੰਦੇ ਚਲ ਵੀ, ਜਦੋਂ ਪਿਰਮਲ ਛੱਡ ਕੇ ਗਿਆ ਤਾਂ 9:30 ਵਜੇ ਮੈਨੂੰ ਮਾਨ ਸਾਹਿਬ ਦਾ ਫੋਨ ਆਇਆ ਕਿ ਲਾਭ ਸਿੰਘ ਤੈਨੂੰ ਜਿਹੜਾ ਹਲਕਾ ਇੰਚਾਰਜ ਲਾਉਣਾ।
ਤਾਂ ਮੈਂ ਉਸ ਸਮੇਂ 18 ਦੇ ਗੱਲ ਕਹੀ ਸੀ ਕਿ ਬਾਈ ਮੇਰੇ ਕੋਲ ਮਤਲਬ ਐਡੀ ਮੇਰੀ ਹੈਸੀਅਤ ਨਹੀਂ ਵੀ ਮੈਂ ਹਲਕੇ ਨੂੰ ਇੰਨਾ ਲੰਮਾ ਸਮਾਂ ਸਾਂਭ ਸਕਾਂ। ਹਾਂ ਤੁਸੀਂ ਜ਼ਿੰਮੇਵਾਰੀ ਦਿਓ ਉਹ ਕੰਮ ਕਰਾਂਗੇ, ਪਰ ਅਸੀਂ ਕੋਈ ਸਟੈਂਪ ਨਹੀਂ ਲਗਾਉਣੀ ਵੀ ਹਲਕਾ ਇੰਚਾਰਜ ਆ, ਕਿਉਂਕਿ ਜਦੋਂ ਵੱਡੀ ਜ਼ਿੰਮੇਵਾਰੀ ਮਿਲਦੀ ਹੈ ਨਾ ਜੀ ਤਾਂ ਫਿਰ ਉਦੋਂ ਮਤਲਬ ਬਿਲਕੁਲ ਮਤਲਬ ਬਹੁਤ ਬਹੁਤ ਦਿਮਾਗ 'ਤੇ ਬੋਝ ਆ ਜਾਂਦਾ। ਤਾਂ ਅਸੀਂ ਤਾਂ ਇੱਕ ਵਲੰਟੀਅਰ ਦੀ ਤਰ੍ਹਾਂ ਕੰਮ ਕਰਿਆ ਜੀ। ਅਤੇ ਹੁਣ ਜਿੱਥੇ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਆ ਤਾਂ ਪੱਖੋ ਕਲਾਂ ਸੀ ਜਿਹੜੇ 1000 ਰੁਪਏ ਦੀ ਗਰੰਟੀ ਦਾ ਫਾਰਮ ਆ ਉਹ ਭਰ ਰਹੇ ਸੀ, ਅਤੇ 12:04 ਤੇ ਮੈਨੂੰ ਪਹਿਲਾਂ ਫੋਨ ਆਉਂਦਾ ਕਿਲਾ ਸਿੰਘ ਵਧਾਈਆਂ ਤੇਰੀ ਟਿਕਟ ਕਲੀਅਰ ਹੋ ਗਈ। ਕਿਹਨੇ ਫੋਨ ਕੀਤਾ? ਤਾਂ ਉਹ ਪੱਖੋ ਕੈਂਚੀਆਂ ਤੋਂ ਭੋਤਰਿਆਂ ਤੋਂ ਨੇ ਅਮਰੀਸ਼ ਕੁਮਾਰ ਜੀ, ਪਹਿਲਾਂ ਫੋਨ ਉਹਨਾਂ ਦਾ ਆਇਆ ਸੀ 12:04 ਦੇ। ਤੁਸੀਂ ਯਕੀਨ ਮੰਨਿਓ ਕਿ 12:04 ਤੋਂ ਲੈ ਕੇ ਰਾਤ ਦੇ 10:30 ਤੱਕ ਮੈਂ ਫੋਨ ਸੁਣਿਆ, ਇੱਧਰੋਂ ਕੱਟਾਂ ਇੱਧਰਲੇ ਕੰਨ ਇੱਧਰੋਂ, ਮਤਲਬ ਮੇਰੇ ਕੰਨ ਵੀ ਗਰਮ ਹੋ ਗਏ, ਇੰਨਾ ਕੁ ਲੋਕਾਂ ਨੇ ਪਿਆਰ ਦਿੱਤਾ ਮੈਨੂੰ ਵਧਾਈਆਂ ਦੇਣ ਦੇ ਲਈ। ਅੱਛਾ, ਪਰਮਲ ਸਿੰਘ ਦੀ ਗੱਲ ਚੱਲ ਰਹੀ ਹੈ ਉੱਥੇ, ਮੈਂ ਇੱਕ ਹੋਰ ਸਵਾਲ ਕਰ ਲਾਂ। ਪਰਮਲ ਸਿੰਘ ਧੌਲਾ ਦੇ ਨਾਲ ਤੁਸੀਂ ਤੁਰੇ ਫਿਰਦੇ ਸੀ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਤੁਹਾਡੇ ਨਾਲ ਆਹ ਸਾਰੇ ਲੋਕ ਜਿਹੜੇ ਬਾਹਰ ਖੜੇ ਤੁਰੇ ਫਿਰਦੇ ਆ, ਬਾਅਦ 'ਚ ਵੀ ਐਂ ਖੜੇ ਆ ਵੀ ਲਾਭ ਸਿੰਘ ਕੀ ਬਿਆਨ ਦਿੰਦਾ ਹੋਣਾ ਸੁਣਨੇ ਆ, ਹੈ ਨਾ, ਇੰਟਰਵਿਊ ਸੁਣਨ ਨੂੰ ਕਹਿੰਦੇ ਸੀ ਚੱਲ ਰੌਲੇ ਕਰਕੇ ਬਾਹਰ ਭੇਜਿਆ, ਮਤਲਬ ਇੰਨਾ ਤੁਹਾਡੇ ਨਾਲ ਸ਼ਿੱਦਤ ਨਾਲ ਨੇ ਜਿਹੜੇ ਹਿਸਾਬ ਨਾਲ ਤੁਸੀਂ ਪਰਮਲ ਸਿੰਘ ਧੌਲਾ ਦੇ ਨਾਲ ਸੀਗੇ, ਮਤਲਬ ਲੋਕਾਂ ਨੇ ਸਭ ਕੁਛ ਲਾਤਾ ਆਪਣਾ, ਐਨ ਆਰ ਆਈ ਵੀ ਇੱਥੇ ਆ ਗਏ, ਪਰ ਉਹੀ ਜਿਵੇਂ ਮਾਨਸੇ ਵਾਲੇ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੂੰ ਬਹੁਤ ਪਿਆਰ ਕਰਦੇ ਸੀ ਪਰ ਨਾਜਰ ਸਿੰਘ ਮਾਨਸਾਹੀਆਂ ਨੇ ਬੇੜਾ ਕਰਤਾ, ਐਵੇਂ ਹੀ ਪਰਮਲ ਸਿੰਘ ਨੂੰ ਕਹਿੰਦੇ ਲੋਕ ਉਹਨਾਂ ਦਾ ਦਿਲ ਤੋੜਿਆ, ਤੁਹਾਡੇ ਦਿਲ ਟੁੱਟੇ, ਅਤੇ ਲਾਭ ਸਿੰਘ ਵੀ ਕੱਲ੍ਹ ਨੂੰ ਦਿਲ ਤੋੜ ਸਕਦਾ, ਆਮ ਤੋਂ ਖਾਸ ਹੋਣ ਲੱਗੇ ਤੁਸੀਂ ਮਿੰਟ ਮਾਰਦੇ ਹੋ। ਦੇਖੋ ਜੀ, ਮੇਰੇ ਹਲਕੇ ਦੇ ਲੋਕਾਂ ਨੂੰ ਪਤਾ ਕਿ 13 ਚੱਲੇ ਹੋਏ ਆ, ਅੱਜ ਤਾਈਂ ਪਾਰਟੀ ਦਾ ਕੋਈ ਬੰਦਾ ਕਹਿੰਦੇ ਵੀ ਲਾਭ ਸਿੰਘ ਨੇ ਉਹਨਾਂ ਨੇ ਉੱਚੀ ਆਵਾਜ਼ 'ਚ ਗੱਲ ਕਰੀ, ਕਿਉਂਕਿ ਮੈਂ ਲੋਕ ਕਮਾਏ ਨੇ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇੱਥੇ ਪਹੁੰਚਿਆ, ਅਤੇ ਜਿਹੜੀ ਗੱਲ ਆ ਵੀ ਦਿਲ ਟੁੱਟੇ ਆ ਤਾਂ ਉਹ ਸਾਡੇ ਵੀ ਦਿਲ ਟੁੱਟੇ ਆ, ਜਿੰਨੀ ਠੇਸ ਮੈਨੂੰ ਲੱਗੀ ਹੈ ਮੇਰੇ ਵਲੰਟੀਅਰਾਂ ਨੂੰ ਲੱਗੀ ਸੀ, ਅਤੇ ਜੇ ਮੈਂ ਕੱਲ੍ਹ ਨੂੰ ਛੱਡ ਕੇ ਜਾਣਾ ਤਾਂ ਮੈਨੂੰ ਪਤਾ ਵੀ ਇਹਨਾਂ ਦੇ ਦਿਲ ਨੂੰ ਕਿੰਨਾ ਦਰਦ ਹੈ। ਉਹ ਦੂਸਰੀ ਗੱਲ, ਇੱਕ ਛੋਟੀ ਜਿਹੀ ਉਦਾਹਰਨ ਤੁਹਾਡੇ ਸਾਹਮਣੇ ਗੱਲ ਕਰਨਾ ਚਾਹੂੰਗਾ ਕਿ ਅਸੀਂ ਬੂਟਾ ਲਾਉਂਦੇ ਹਾਂ ਅਤੇ ਉਹ ਦਰਖਤ ਬਣਦਾ, ਅਤੇ ਜੇ ਕੱਲ੍ਹ ਨੂੰ ਦਰਖਤ ਬਣ ਕੇ ਉਹ ਸੋਚੇ ਵੀ ਮੈਂ ਹੁਣ ਮਿੱਟੀ ਦੇ ਵਿੱਚੋਂ ਆਪਣੀਆਂ ਜੜ੍ਹਾਂ ਨੂੰ ਕੱਢ ਲਾਂ ਕਿਉਂਕਿ ਮੈਂ ਤਾਂ ਧਰਤੀ ਤੋਂ ਕਾਫ਼ੀ ਉੱਚਾ ਹੋ ਗਿਆ, ਤਾਂ ਫਿਰ ਉਹ ਸੁੱਕ ਜਾਂਦਾ ਅਤੇ ਇੱਕ ਦਿਨ ਉਹਨੂੰ ਸਿਉਂਖ ਲੱਗ ਜਾਂਦੀ ਹੈ ਅਤੇ ਕਿਸੇ ਨਾ ਕਿਸੇ ਦੇ ਚੁੱਲ੍ਹੇ 'ਚ ਪਿਆ ਹੁੰਦਾ। ਅਤੇ ਮੇਰੇ ਹਲਕੇ ਦੇ ਲੋਕ ਅਤੇ ਮੇਰਾ ਪਰਿਵਾਰ ਨੇ ਅਤੇ ਮੇਰੀ ਜੜ੍ਹਾਂ ਨਾਲ ਲੱਗੀ ਹੋਈ ਮਿੱਟੀ ਨੇ, ਇਹਨਾਂ ਮਿੱਟੀ ਨੂੰ ਕਦੇ ਨਹੀਂ ਛੱਡੂੰਗਾ, ਅਤੇ ਜੇ ਛੱਡੂੰਗਾ ਤਾਂ ਫਿਰ ਸੁੱਕਣਾ ਹੀ ਆ। ਅੱਛਾ, ਆਖਰੀ ਦਿਨਾਂ ਦੇ ਵਿੱਚ ਕਹਿੰਦੇ 11 ਫਰਵਰੀ ਤੋਂ ਬਾਅਦ ਹੁਣ ਸ਼ਾਇਦ 8-9 ਦਿਨ ਜਿਹੜੇ ਰਹਿ ਜਾਣਗੇ ਉਹਨਾਂ 'ਚ 3-4 ਦਿਨਾਂ 'ਚ ਰੈਲੀਆਂ ਵੀ ਹੋਣਗੀਆਂ, ਤਾਂ ਫਿਰ ਜਿਹੜੀਆਂ ਮੇਨ ਮੇਨ ਜਗ੍ਹਾ 'ਤੇ ਰੈਲੀਆਂ ਹੋਣਗੀਆਂ, ਹੋ ਸਕਦਾ ਇੱਥੇ ਚਰਨਜੀਤ ਚੰਨੀ ਦੀ ਰੈਲੀ ਭਦੌੜਾ ਹਲਕੇ ਦੇ ਵਿੱਚ ਨਵਜੋਤ ਸਿੰਘ ਸਿੱਧੂ ਵੀ ਨਾਲ ਆਉਣ, ਹੋ ਸਕਦਾ ਰਾਹੁਲ ਗਾਂਧੀ ਇੱਥੇ ਆ ਜਾਣ, ਤਕੜਾ ਕੰਮ ਹੋਣ ਵਾਲਾ ਇੱਥੇ ਭਦੌੜਾ ਹਲਕੇ ਦੇ ਵਿੱਚ, ਮੁਕਾਬਲਾ ਸਖਤ ਵੀ, ਕਿਤੇ ਉਹ ਚੀਜ਼ਾਂ ਹਿਲਾ ਨਹੀਂ ਦੇਣਗੀਆਂ ਜੜ੍ਹਾਂ ਤੁਹਾਡੀਆਂ ਆਮ ਆਦਮੀ ਪਾਰਟੀ ਦੀਆਂ? 1952 ਦੇ ਵਿੱਚ ਪੰਜਾਬ ਦੀ ਪਹਿਲੀ ਇਲੈਕਸ਼ਨ ਲੜੀ ਜਾਂਦੀ ਹੈ, ਇੱਕ ਪਾਸੇ ਰਾਜਾ ਭਦੌੜ ਤੋਂ ਨਿਰਪਾਲ ਸਿੰਘ ਅਤੇ ਦੂਜੇ ਪਾਸੇ ਸਾਡੇ ਸਤਿਕਾਰਯੋਗ ਬਾਬਾ ਅਰਜਨ ਸਿੰਘ ਜੀ। ਰਾਜਾ ਸਾਹਿਬ ਕੋਲ ਮਹਿਲ ਵੀ ਸੀ ਅਤੇ ਗੱਡੀਆਂ ਵੀ ਸੀ, ਅਤੇ ਉਹਨਾਂ ਟਾਈਮਾਂ 'ਚ 1,00,000 ਰੁਪਈਆ ਉਹਨਾਂ ਨੇ ਆਪਣੀ ਚੋਣ ਕੰਪੇਨ 'ਤੇ ਖਰਚਿਆ 1952 ਦੇ ਵਿੱਚ, ਇਹ ਇਤਿਹਾਸ ਹੈ। ਅਤੇ ਜਿੱਤਿਆ ਕੌਣ? ਜਿਹੜਾ ਗੱਡਿਆਂ 'ਤੇ ਪ੍ਰਚਾਰ ਕਰਦਾ ਸੀ ਬਾਬਾ ਅਰਜਨ ਸਿੰਘ। ਇਤਿਹਾਸ ਦੁਹਰਾਓਗੇ ਤੁਸੀਂ? ਜੀ, ਇਤਿਹਾਸ ਮੈਂ ਨਹੀਂ ਦੁਹਰਾਊਂਗਾ, ਇਤਿਹਾਸ ਆਪਣੇ ਆਪ ਮੇਰੇ ਲੋਕ ਦੁਹਰਾਉਣਗੇ, ਕਿਉਂਕਿ ਇਹ ਉਹ ਹਲਕਾ ਜਿਹੜਾ ਪੰਜਾਬ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਬੰਦੇ ਦੇ ਜੇਬਾਂ 'ਚੋਂ ਹੱਥ ਖੜਾ ਸਕਦਾ, ਅਤੇ ਮੇਰੇ ਹਲਕੇ ਦੇ ਲੋਕ ਨੇ, ਇਹ ਇਨਕਲਾਬੀ ਲੋਕ ਨੇ। ਐਕਸਪਲੇਨ ਕਰਿਓ ਵੀ ਪੜ੍ਹੇ ਲਿਖੇ ਕਿਹਦੀ ਗੱਲ? ਇਹ ਜੀ ਦਰਬਾਰਾ ਸਿੰਘ ਗੁਰੂ ਅਤੇ ਦੂਸਰੇ ਪਾਸੇ ਸੀਗੇ ਮੁਹੰਮਦ ਸਦੀਕ ਜੀ 2012 ਦੇ ਵਿੱਚ। ਚਲੋ ਉਸ ਸਮੇਂ ਅਸੀਂ ਤਾਂ ਕਿਸੇ ਪਾਰਟੀ ਨੇ ਹੈ ਨਹੀਂ ਸੀ, ਅਸੀਂ ਤਾਂ ਵੋਟ ਵੀ ਨਹੀਂ ਸੀ ਕਰਦੇ, ਕਿਉਂਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਆਉਣ ਤੋਂ ਪਹਿਲਾਂ ਕਦੇ ਕਿਸੇ ਨੂੰ MLA ਦੀ ਵੋਟ ਨਹੀਂ ਕਰੀ, ਅਤੇ ਉਸ ਸਮੇਂ ਇਹ ਸੀਗਾ ਕਿ ਉਹਨਾਂ ਨੇ ਜੇਬਾਂ 'ਚ ਹੱਥ ਪਾ ਕੇ ਫੋਟੋ ਖਿਚਾਈ ਸੀ ਪ੍ਰਿੰਸੀਪਲ ਸਕੱਤਰ ਨੇ, ਅਤੇ ਜਿਹੜੇ ਆਪਣੇ ਮੁਹੰਮਦ ਸਦੀਕ ਜੀ ਉਹ ਲੋਕਾਂ ਅੱਗੇ ਹੱਥ ਬੰਨ ਲੈਂਦੇ ਸੀ, ਫਿਰ ਭਦੌੜ ਦੇ ਲੋਕਾਂ ਨੂੰ ਜੱਚ ਗਈ ਕਿ ਇਸ ਬੰਦੇ ਦੇ ਜੇਬਾਂ 'ਚੋਂ ਹੱਥ ਕਢਾਉਣੇ ਆ, ਫਿਰ ਉਹ ਕਢਾ ਤੇ। ਅਤੇ ਇਹ ਇਤਿਹਾਸ ਜਿਹੜਾ ਹੈਗਾ ਦੁਹਰਾਉਂਦਾ ਆਪਣੇ ਆਪ ਨੂੰ, ਅਤੇ ਮੇਰੇ ਹਲਕੇ ਭਦੌੜ ਦੇ ਲੋਕ ਇਨਕਲਾਬੀ ਸੋਚ ਦੇ ਮਾਲਕ ਨੇ, ਬੜੇ ਜਜ਼ਬੇ ਵਾਲੇ ਲੋਕ ਨੇ, ਕਿਉਂਕਿ ਇਹ ਧਰਤੀ ਇਨਕਲਾਬ ਦੀ ਆ, ਸੰਗਰੂਰ ਬਰਨਾਲਾ, ਅਤੇ ਇੱਥੋਂ ਵੱਡੀਆਂ ਲਹਿਰਾਂ ਉੱਠੀਆਂ, ਚਾਹੇ ਉਹ ਪ੍ਰਜਾਪਤ ਲਹਿਰ ਦੀ ਸਰਦਾਰ ਸੇਵਾ ਸਿੰਘ ਠੀਕਰੀਵਾਲ ਹੋਣ, ਚਾਹੇ ਆਪਣੇ ਸੰਤ ਰਾਮ ਉਦਾਸੀ ਜੀ ਹੋਣ ਜਿਨ੍ਹਾਂ ਨੇ ਆਪਣੀ ਕਲਮ ਦੇ ਰਾਹੀਂ ਲੋਟੂ ਸਿਸਟਮ ਦੇ ਖਿਲਾਫ ਆਵਾਜ਼ ਉਠਾਈ ਆ। ਅਤੇ ਭਦੌੜ ਦਾ ਇੱਕ ਖੁਦ ਦਾ ਇਤਿਹਾਸ ਆ ਜੀ, ਸ਼ਾਨਾ ਮੱਤਾ, ਅਤੇ ਉਸ ਇਤਿਹਾਸ ਨੂੰ ਭਦੌੜ ਦੇ ਲੋਕ ਇਸ ਵਾਰ ਫਿਰ ਦੁਹਰਾਉਣਗੇ। ਅੱਛਾ, ਤੁਸੀਂ ਕੰਮ ਪਹਿਲਾਂ ਕੀ ਕਰਦੇ ਸੀ? ਮੈਂ ਸੁਣਿਆ ਤੁਹਾਡੀ ਮੋਬਾਈਲਾਂ ਦੀ ਦੁਕਾਨ ਹੁੰਦੀ ਸੀ ਜੀ, ਕੀ ਕੰਮ ਸੀਗਾ ਤੁਹਾਡਾ, ਕਿੰਨਾ ਟਾਈਮ ਕੀਤਾ? ਉਹ ਜੀ ਮੈਂ 3-4 ਸਾਲ ਕਰਿਆ ਜੀ, ਉਸ ਤੋਂ ਬਾਅਦ ਫਿਰ ਪਾਰਟੀ ਦੇ ਨਾਲ ਆਏ। ਕਿਹੜੇ ਸਾਲ ਦੀ ਗੱਲ ਹੈ ਇਹ? 11-12, 13-14। ਅੱਛਾ, ਉਦੋਂ ਤੁਸੀਂ ਮੋਬਾਈਲਾਂ ਦਾ ਕੰਮ ਕਰਦੇ? ਜੀ ਜੀ ਜੀ। ਦੇਖੋ 2012-13 ਦੇ ਵਿੱਚ ਆਮ ਮੋਬਾਈਲਾਂ ਦਾ ਕੰਮ ਕਰਦਾ ਇੱਕ ਬੰਦਾ, ਨੌਜਵਾਨ ਮੁੰਡਾ, ਅੱਜ ਚਰਨਜੀਤ ਚੰਨੀ ਨੂੰ ਟੱਕਰ ਦੇਣ ਲੱਗਿਆ, ਜਿਹੜੇ ਮੰਤਰੀ ਵੀ ਰਹਿ ਚੁੱਕੇ ਨੇ ਔਰ ਕਿੰਨੀ ਵਾਰ MLA ਵੀ ਬਣ ਚੁੱਕੇ ਨੇ,
ਔਰ ਚੰਦੀ ਚੰਨੀ ਨੂੰ ਟੱਕਰ ਹੀ ਨਹੀਂ ਕੱਲੀ ਇੱਕ ਤਾਂ ਹੁੰਦੀ ਹੈ ਵੀ ਚਲੋ ਕਾਗਜ਼ ਭਰਨੇ ਆ ਤੇ ਸਾਹਮਣੇ ਖੜ ਜਾਣਾ ਜਿਵੇਂ ਬਹੁਤ ਸਾਰੇ ਕੈਂਡੀਡੇਟ ਹੁਣ ਆਜ਼ਾਦ ਖੜੇ ਨੇ ਉਹਨਾਂ ਨੂੰ ਲੱਗਦਾ ਪਤਾ ਨਹੀਂ ਅਸੀਂ ਕਿੰਨਾ ਕੁਛ ਮਾਰ ਲਾਂਗੇ ਪਰ ਕੱਲੀ ਟੱਕਰ ਨਹੀਂ ਜੇ ਤੁਸੀਂ ਭਦੌੜ ਹਲਕੇ ਦੇ ਵਿੱਚ ਅਸੀਂ ਕੱਲ੍ਹ ਤੋਂ ਇੱਥੇ ਵਿਚਰ ਰਹੇ ਹਾਂ ਜੇ ਇੱਥੇ ਦੇਖੀਏ ਤਾਂ ਟੱਕਰ ਨਹੀਂ ਉਹ ਕਾਂਟੇ ਦੀ ਟੱਕਰ ਬਹੁਤ ਤਕੜੀ ਟੱਕਰ ਹੈ ਔਰ ਚਰਨਜੀਤ ਚੰਨੀ ਦੇ ਪੈਰ ਕੱਢਣ ਵਾਲੀ ਟੱਕਰ ਹੈ ਮਤਲਬ ਇਹੋ ਜਿਹਾ ਸਰਕਾਰ ਵਾਸਤੇ ਕਾਂਗਰਸ ਸਰਕਾਰ ਵਾਸਤੇ ਬਹੁਤ ਨਮੋਸ਼ੀ ਭਰੀ ਗੱਲ ਹੋਊਗੀ ਜਿੱਥੇ ਸੀਐਮ ਨੇ ਜਿਹੜੇ ਮੌਜੂਦ ਤੇ ਉਹਨਾਂ ਨੂੰ ਇੱਥੋਂ ਜੇ ਹਾਰ ਦਾ ਮੂੰਹ ਦੇਖਣਾ ਪਵੇ ਤੁਹਾਨੂੰ ਲੱਗਦਾ ਨਹੀਂ ਵੀ ਸੀਐਮ ਨੂੰ ਹਾਰ ਦਾ ਮੂੰਹ ਦੇਖਣਾ ਪੈ ਗਿਆ ਤਾਂ ਜਵਾਬਦੇਹੀ ਔਖੀ ਹੋ ਜਾਣੀ ਹੈ ਹਾਈਕਮਾਂਡ ਅੱਗੇ ਤੇ ਕਾਂਗਰਸ ਸਾਰਾ ਕੁਝ ਜ਼ੋਰ ਲਾ ਦੂਗੀ ਆਪਦਾ ਇੱਥੇ ਤੇ ਉਹ ਜ਼ੋਰ ਲਾਉਣ ਦੇ ਵਿੱਚ ਪੁੱਠੇ ਸਿੱਧੇ ਤਰੀਕੇ ਵੀ ਵਰਤੇ ਜਾ ਸਕਦੇ ਹੈ ਜਿਹੜੇ ਤੁਸੀਂ ਵਰਤਣ ਵਾਸਤੇ ਮੈਂ ਨਹੀਂ ਕਹਿੰਦਾ ਵੀ ਤੁਸੀਂ ਬਹੁਤ ਚੰਗੇ ਹੋ ਮੈਨੂੰ ਤਾਂ ਪਤਾ ਨਹੀਂ ਪਰ ਹੋ ਸਕਦਾ ਤੁਸੀਂ ਵਰਤਣ ਵਾਸਤੇ ਅਸਮਰੱਥ ਹੋ ਤੇ ਉਹ ਵਰਤ ਜਾਣ ਦੇਖੋ ਜੀ ਗੱਲ ਇਹ ਆ ਵੀ ਹਰ ਇੱਕ ਜਗ੍ਹਾ ਪੈਸਾ ਜਾਂ ਜਿਹੜੇ ਗਲਤ ਹੱਥ ਕੰਡੇ ਹੁੰਦੇ ਉਹ ਕੰਮ ਕਰਨ ਅੱਛਾ ਤੁਹਾਨੂੰ ਲੱਗਦਾ ਵੀ ਭਦੌੜ ਦੇ ਲੋਕ ਜਜ਼ਬਾਤੀ ਹੈ ਪੈਸੇ ਨਾਲ ਨਹੀਂ ਵਿਕਦੇ ਮੇਰੇ ਲੋਕ ਇਨਕਲਾਬੀ ਲੋਕ ਨੇ ਜੀ ਇਹ ਕਦੇ ਨਹੀਂ ਵਿਕਣਗੇ ਕਿਉਂਕਿ ਇਹਨਾਂ ਨੇ ਇਤਿਹਾਸ ਆ ਜਿਹੜਾ ਬੜੀ ਵਾਰੀ ਦੁਹਰਾਇਆ ਤੇ ਐਤਕੀ ਵੀ ਦੁਹਰਾਉਣਗੇ ਕੀ ਕਾਂਗਰਸ ਜੇ ਤਕੜੇ ਤਰੀਕੇ ਨਾਲ ਆਊਗੀ ਤਾਂ ਕੀ ਕਰੋਗੇ ਮੈਂ ਕਹਿੰਦਾ ਜੀ ਮੈਂ ਲੋਕ ਕਮਾਏ ਨੇ ਜਵਾਬ ਦੇਣ ਲਈ ਲੋਕ ਬੈਠੇ ਆਪ ਹੀ ਜਵਾਬ ਦੇਣਗੇ ਬਿਲਕੁਲ ਅੱਛਾ ਕਹਿੰਦੇ ਵੀ ਲਾਭ ਸਿੰਘ ਗੁੱਗੋ ਕਿਨੇ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਹਿੰਦੇ ਵੀ ਜਿਹੜੇ ਅਲੱਗ ਅਲੱਗ ਜਗ੍ਹਾ 'ਤੇ ਲੋਕਾਂ ਨੇ ਆਪਦੇ 'ਚ ਕੰਮ ਕੀਤਾ ਜ਼ਿਆਦਾਤਰ ਅਤੇ ਲਾਭ ਸਿੰਘ ਗੁੱਗੋ ਕਿਨੇ ਸਿਰਫ ਭਗਵੰਤ ਮਾਨ ਦੀ ਆਓ ਜੀ ਕੀਤੀ ਤਾਂ ਟਿਕਟ ਕਲੀਅਰ ਹੋ ਗਈ ਕਹਿੰਦੇ ਜਿਹੜੇ ਬੰਦੇ ਕਹਿੰਦੇ ਕਈ ਬੰਦਿਆਂ ਨੂੰ ਐਂ ਹੁੰਦਾ ਵੀ ਜਿਹੜਾ ਬੰਦਾ ਮੇਰੇ ਬਸ ਬਾਰੇ ਜ਼ਿਆਦਾ ਚਾਪਲੂਸੀ ਜੀ ਕਰਦਾ ਰਹੇ ਕਹਿੰਦੇ ਚਾਪਲੂਸੀ ਕਰਕੇ ਲਾਭ ਗੁੱਗੋ ਦੀ ਟਿਕਟ ਹੋਈ ਹੈ ਹਲਕੇ ਭਦੌੜ ਦਾ ਇੱਕ ਵੀ ਬੰਦਾ ਤੁਹਾਡੇ ਮਾਧਿਅਮ ਦੇ ਸਾਹਮਣੇ ਬਹਿ ਕੇ ਕਹਿੰਦੇ ਵੀ ਲਾਭ ਸਿੰਘ ਨੇ ਕਿਸੇ ਦੀ ਚਾਪਲੂਸੀ ਕਰੀ ਆ ਇਹ ਬੰਦਾ ਦੇਣਦਾਰ ਹੋਊਗਾ ਆਪਣੀ ਮਿਹਨਤ ਦੇ ਨਾਲ 2013 ਦੇ ਆਖਰੀ ਮਹੀਨਿਆਂ ਤੋਂ ਲੱਗੇ ਹੋਏ ਹਾਂ ਉਸ ਮਿਹਨਤ ਦੇ ਸਦਕਾ ਔਰ ਇਹ ਵੀ ਕੋਈ ਕਹਿ ਦੇਵੇ ਕਿ ਲਾਭ ਸਿੰਘ ਨੇ ਕਦੇ ਪਾਰਟੀ ਤੋਂ ਟਿਕਟ ਮੰਗੀ ਆ ਤਾਂ ਵੀ ਟਿਕਟ ਛੱਡ ਦਾਂਗੇ ਇਹ ਲੋਕ ਨੇ ਨਾ ਜਿਹੜੇ ਮੇਰੇ ਇਹਨਾਂ ਨੇ ਮੇਰੇ ਲਈ ਟਿਕਟ ਮੰਗੀ ਆ ਅਤੇ ਇਹ ਟਿਕਟ ਇਹਨਾਂ ਲੋਕਾਂ ਦੀ ਆ ਅੱਜ ਤਾਂ ਹੀ ਪਾਰਟੀ ਨੂੰ ਇਹ ਨਹੀਂ ਕਿਹਾ ਕਿ ਮੈਨੂੰ ਟਿਕਟ ਚਾਹੀਦੀ ਅੱਛਾ ਲਾਭ ਇੱਕ ਨੌਜਵਾਨ ਹੋਣ ਦੇ ਨਾਤੇ ਮੈਂ ਤੁਹਾਡੀ ਪਰਸਨੈਲਿਟੀ ਤੋਂ ਬੜਾ ਇੰਪ੍ਰੈਸ ਹੈ ਨੌਜਵਾਨ ਹੋਣ ਦੇ ਨਾਤੇ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਇਹ ਗੱਲ ਮੰਨਦੇ ਹੋ ਕਿ ਜਿਹੜਾ ਮੋਰਚਾ ਜਿੱਤ ਕੇ ਆਏ ਸੀ ਕਿਸਾਨ ਤਾਂ ਉਹਨਾਂ ਕਿਸਾਨਾਂ ਨੂੰ ਉਹ ਹੁੰਗਾਰਾ ਮਿਲਣਾ ਚਾਹੀਦਾ ਸੀ ਚਾਹੇ ਜੇ ਪਾਰਟੀਆਂ ਅਕਾਲੀ ਦਲ ਅਤੇ ਕਾਂਗਰਸ ਨੂੰ ਲੋਕਾਂ ਨੇ ਦੇਖ ਲਿਆ ਤਾਂ ਕਿਸਾਨਾਂ ਵਾਲੀ ਪਾਰਟੀ ਦੇ ਬਰਾਬਰ ਜੇ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਲੋਕ ਦੇਖਦੇ ਸੀ ਅਤੇ ਜਿਹੜਾ ਉਹ ਸਮਝੌਤਾ ਸੀ ਆਪਸੀ ਕਿਸਾਨਾਂ ਦਾ ਅਤੇ ਆਮ ਆਦਮੀ ਪਾਰਟੀ ਦਾ ਹੋ ਜਾਣਾ ਚਾਹੀਦਾ ਸੀ ਕਹਿੰਦੇ ਉਹ 'ਚ ਕੇਜਰੀਵਾਲ ਜੀ ਨੇ ਪੈਰ ਨਹੀਂ ਲਾਏ ਚੰਗੀ ਤਰ੍ਹਾਂ ਜੇ ਤੁਸੀਂ ਇਹ ਗੱਲ ਨੂੰ ਚੰਗਾ ਮੰਨਦੇ ਜੇ ਸਾਡੇ ਕਿਸਾਨ ਨੇਤਾ ਵੀ ਜਿਨ੍ਹਾਂ ਨੇ ਐਡਾ ਵੱਡਾ ਮੋਰਚਾ ਜਿਤਾਤਾ ਉਹ ਸਾਡੇ ਕੈਬਨਿਟ ਦੇ ਵਿੱਚ 4-5 ਮਿਨਿਸਟਰ ਹੀ ਹੁੰਦੇ ਚਲੋ ਸਰਕਾਰ ਚਾਹੇ ਆਮ ਆਦਮੀ ਪਾਰਟੀ ਦੀ ਬਣ ਜਾਂਦੀ ਨਾਲੇ ਤੁਹਾਡੀ ਸਰਕਾਰ ਕਲੀਅਰ ਹੋ ਜਾਣੀ ਸੀ ਦੇਖੋ ਜੀ ਜੇ ਮੋਰਚੇ ਦੀ ਗੱਲ ਕਰੀਏ ਤਾਂ ਮੈਂ ਖੁਦ 9 ਹਾਜ਼ਰੀਆਂ ਲਾ ਕੇ ਆਇਆ ਉੱਥੇ ਜਦੋਂ ਪਹਿਲੇ ਸਫਿਆਂ ਦੇ ਵਿੱਚ ਗਏ ਤਾਂ ਮੈਂ 2.5 ਮਹੀਨੇ ਲਾਏ ਉੱਥੇ ਮੇਰੇ ਫਾਦਰ ਸਾਹਿਬ ਉਹਨਾਂ ਦੇ ਅੱਖਾਂ ਦਾ ਆਪਰੇਸ਼ਨ ਕਰਵਾਇਆ ਹੋਇਆ ਸੀ ਲੈਂਜ ਪਵਾਈ ਸੀ 4 ਦਿਨ ਹੋਏ ਸੀ ਉਹ ਕਹਿੰਦੇ ਇਹ ਜ਼ਮੀਨਾਂ ਦੀ ਲੜਾਈ ਨਹੀਂ ਹੈ ਜ਼ਮੀਰਾਂ ਕੋਈ ਵੀ ਕਾਂਗਰਸੀ ਅਕਾਲੀ ਉਮੀਦਵਾਰ ਨੇ ਜਿਹੜੇ ਉਹ ਪਹਿਲੀ ਗੱਲ ਇਹ ਆਪਣਾ ਜੇ ਇਹ ਗੱਲ ਦੱਸ ਦੇਣ ਵੀ ਮੈਂ ਉੱਥੇ 2.5 ਮਹੀਨੇ ਲਾ ਕੇ ਆਇਆ 3 ਮਹੀਨੇ ਲਾ ਕੇ ਆਇਆ ਤਾਂ ਫਿਰ ਹੀ ਉਹ ਮੁਕਾਬਲਾ ਦੇ ਸਕਣਗੇ ਅਤੇ ਬਹੁਤ ਚੰਗੀ ਗੱਲ ਲੱਗੀ ਮੈਨੂੰ ਤੁਸੀਂ ਇੱਕ ਉਮੀਦਵਾਰ ਆਮ ਆਦਮੀ ਪਾਰਟੀ ਦਾ 2.5 ਮਹੀਨੇ ਤੁਸੀਂ ਉੱਥੇ ਰਹਿ ਕੇ ਆਏ ਹੋ ਲਗਾਤਾਰ ਜੀ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ 2.25 ਮਹੀਨੇ ਲਾ ਕੇ ਅੱਖਾਂ ਦਾ ਆਪਰੇਸ਼ਨ ਕਰਵਾਇਆ ਸੀ ਲੈਂਜ ਪਵਾਏ ਉਹਨਾਂ ਨੇ ਮੈਨੂੰ ਕਿਹਾ ਕਿ ਲੜਾਈ ਜ਼ਮੀਨਾਂ ਦੀ ਨਹੀਂ ਹੈਗੀ ਲੜਾਈ ਜ਼ਮੀਰਾਂ ਦੀ ਆ ਤੋ ਇਹ ਜੱਗ ਦੇ ਵਿੱਚ ਮੈਂ ਵੀ ਹਿੱਸਾ ਪਾਉਣਾ ਸੋ ਟਿੱਕਰੀ ਬਾਰਡਰ ਤੇ ਪਹਿਲੀ ਦੂਜੀਆਂ ਸਟੇਜਾਂ ਤੇ ਮੇਰੇ ਫਾਦਰ ਸਾਹਿਬ ਬੈਠੇ ਸੀ ਤੇ ਉਦੋਂ ਪਿੱਛੇ ਅਸੀਂ ਬੈਠੇ ਸੀ ਕਿਉਂਕਿ ਇਹ ਲੜਾਈ ਆ ਜਿਹੜੀ ਇਹ ਪੰਜਾਬ ਦੀ ਕਿਰਤ ਦੀ ਲੁੱਟ ਤੇ ਡਾਕਾ ਸੀ ਤੇ ਉਹਨੂੰ ਬਚਾਉਣ ਦੇ ਲਈ ਅਸੀਂ ਉੱਥੇ ਗਏ ਸੀ ਹਾਲਾਂਕਿ ਮੇਰੇ ਕੋਲ ਇੱਕ ਖੁੱਡ ਵੀ ਪੈਲੀ ਦਾ ਨਹੀਂ ਹੈਗਾ ਤੇ ਫਿਰ ਵੀ ਅਸੀਂ ਸਾਲ ਉੱਥੇ ਆਪਦਾ ਸਮਾਂ ਦਿੱਤਾ ਮੈਂ ਤੁਹਾਨੂੰ ਪੁੱਛਣ ਨਹੀਂ ਲੱਗਿਆ ਤੁਹਾਡੇ ਕੋਲ ਜ਼ਮੀਨ ਹੈਗੀ ਹੈ ਨਹੀਂ ਮੇਰੇ ਕੋਲ ਕੋਈ ਜ਼ਮੀਨ ਕੋਈ ਗੱਡੀ ਆਪਣੀ ਨਹੀਂ ਜੀ ਕੋਈ ਗੱਡੀ ਮੋਟਰਸਾਈਕਲ ਆ ਜੀ 2014 ਮਾਡਲ ਤੇ ਫਿਰ ਹੁਣ ਤੁਸੀਂ ਪ੍ਰਚਾਰ ਕਰਦੇ ਹੋ ਕਾਹਤੇ ਕਰਦੇ ਹੋ ਪ੍ਰਚਾਰ ਗੱਡੀ ਤੇ ਕਰਦੇ ਆ ਜੀ ਇਹ ਮੇਰੇ ਵਲੰਟੀਅਰ ਭਰਾ ਨੇ ਉਹਨਾਂ ਦੀ ਗੱਡੀ ਹੈ ਅੱਛਾ ਲੋਕ ਹੀ ਸਾਥ ਦੇ ਰਹੇ ਨੇ ਹਜੇ ਤੱਕ ਬਿਲਕੁਲ ਜੀ ਦੇਖੋ ਮੇਰੇ ਇਸ ਤੋਂ ਬਾਅਦ ਕਹਿੰਦੇ ਜਦੋਂ ਪਹਿਲਾਂ ਤਾਂ ਨਹੀਂ ਗੱਡੀਆਂ ਹੁੰਦੀਆਂ ਗਈਆਂ ਜਿਵੇਂ ਕਹਿੰਦੇ ਕੁਲਵੰਤ ਪੰਡੋਰੀ ਜੀ ਕੋਲ ਵੀ ਪਹਿਲਾਂ ਘਰ ਦੇ ਸੀ ਹੁਣ 3-story ਕੋਠੀ ਪਾਲੀ ਬਾਅਦ 'ਚ ਕਹਿੰਦੇ ਤੁਸੀਂ ਬਾਅਦ ਦੇ ਵਿੱਚ ਆਮ ਤੋਂ ਖਾਸ ਤੁਸੀਂ ਵੀ ਹੋ ਜਾਂਦੇ ਜੇ ਤੁਹਾਡੀ ਐਤਕੀ ਤਾਂ ਪਿਛਲੀ ਵਾਰ ਤਾਂ ਇਕੱਲੇ MLA ਸੀ ਕਹਿੰਦੇ ਐਤਕੀ ਜਦੋਂ ਸਰਕਾਰ ਬਣ ਗਈ ਤਾਂ ਉਸ ਤੋਂ ਬਾਅਦ ਕਿਹੋ ਚਲੋ ਮੈਂ ਨਹੀਂ ਕਹਿੰਦਾ ਵੀ MLA ਨੂੰ ਗੱਡੀ 'ਚ ਘੁੰਮਣਾ ਚਾਹੀਦਾ ਪਰ ਹੌਲੀ ਹੌਲੀ ਕਿਤੇ ਉਹ ਤਾਂ ਨਹੀਂ ਹੋਊਗਾ ਤੁਹਾਡੇ ਕੋਲ ਵੀ ਰੇਂਜ ਰੋਵਰਾ ਫੋਰਚੂਨਰਾ ਕੱਢਣੀਆਂ ਸ਼ੁਰੂ ਹੋ ਜਾਣਗੀਆਂ ਕਿਤੇ ਦੇਖੋ ਜੀ ਅੱਜ ਮੇਰਾ ਭਰਾ ਗੁਰਪਾਲ ਤੁਸੀਂ ਆਏ ਹੋ ਤੁਹਾਨੂੰ ਜੀ ਆਇਆ ਤੇ ਪੰਜਾਬ ਦੇ ਲੋਕਾਂ ਦੇ ਫਤਵੇ ਸਦਕਾ ਆਪਣੀ ਸਰਕਾਰ ਬਣਦੀ ਆ ਤਾਂ ਅਗਲੇ  5 ਸਾਲਾਂ ਬਾਅਦ ਵੀ ਤੁਸੀਂ ਮੈਨੂੰ ਇਸੇ ਤਰ੍ਹਾਂ ਹੀ ਦੇਖੋ ਅੱਛਾ ਇਹ ਵਾਅਦਾ ਕਰਦੇ ਤੁਸੀਂ ਅੱਜ ਅਸੀਂ ਕੈਮਰੇ ਦੇ ਸੁਣ ਰਹੇ ਹਾਂ ਬਿਲਕੁਲ ਜੀ ਦੁਬਾਰਾ ਦਾ ਰਿਕਾਰਡ ਹੈ ਜਿਵੇਂ ਅੱਜ ਮੈਂ ਤੁਹਾਡੇ ਕੋਲ ਬਿਨਾਂ ਸਮਾਂ ਲਏ ਤੋਂ ਆ ਗਿਆ ਅਚਾਨਕ ਤੁਸੀਂ ਸਮਾਂ ਦਿੱਤਾ ਇਹ ਪੱਤਰਕਾਰ ਨੂੰ ਇਹੋ ਜਿਹੀਆਂ ਚੀਜ਼ਾਂ ਬੜੀਆਂ ਚੰਗੀਆਂ ਲੱਗਦੀਆਂ ਸੀ 3-3 ਦਿਨ ਲੀਡਰਾਂ ਦੇ ਪਿੱਛੇ ਤੁਰੇ ਫਿਰਦੇ ਨੇ ਪੱਤਰਕਾਰ ਨੂੰ ਪੱਤਰਕਾਰ ਨਹੀਂ ਸਮਝਦੇ ਕਈ ਲੋਕ
ਪੰਜਾਬ ਟਾਈਮ ਦੇ ਵਿੱਚ ਮੈਂ ਵੀ ਲਿਖਦਾ ਰਿਹਾ। ਅੱਛਾ। ਅਤੇ ਮੈਨੂੰ ਲਿਖਣ ਦਾ ਵੀ ਸ਼ੌਂਕ ਆ, ਮੈਂ ਕਵਿਤਾਵਾਂ ਵੀ ਲਿਖਦਾ ਰਹਿੰਦਾ ਅਤੇ ਮੈਂ ਆਰਟੀਕਲ ਵੀ ਲਿਖੇ ਨੇ ਪੰਜਾਬ ਦੇ ਲਈ ਕਿ ਇਹ ਧਰਤੀ ਆ ਜਿਹੜੀ ਇਹਨੂੰ ਬਚਾਉਣ ਦੀ ਗੱਲ ਹੈ। ਇਹ ਲੜਾਈ ਮੇਰੇ MLA ਬਣਨ ਦੀ ਨਹੀਂ ਹੈਗੀ, ਇਹ ਸਾਡੀ ਕੌਮ ਨੂੰ ਬਚਾਉਣ ਦੀ ਲੜਾਈ ਹੈ। ਕਿਉਂਕਿ ਅੱਜ ਜਹਾਜ਼ਾਂ ਦੇ ਜਹਾਜ਼ ਭਰ ਕੇ ਭਾਵ ਜਿਹੜੇ ਭਰੇ ਹੋਏ ਆ ਵਿਦੇਸ਼ਾਂ ਨੂੰ ਜਾਂਦੇ ਆ ਗੁਲਾਮੀ ਕਰਦੇ ਆ ਲੱਖਾਂ ਰੁਪਈਆਂ ਲਾ ਕੇ, ਅਤੇ ਇੱਕ ਦਿਨ ਇਹ ਨਾ ਹੋਵੇ ਕਿ ਇੱਥੇ ਪੰਜਾਬ ਦਾ ਹੋਵੇ ਪਰ ਉਹ ਕੌਮ ਨਾ ਹੋਵੇ ਜਿਹਦੀਆਂ ਜਿਹਦੀ ਜਿਹਦਾ ਇਤਿਹਾਸ ਕਾਬਲ ਕੰਧਾਰ ਤੱਕ ਆ। ਅਤੇ ਮੈਂ ਖੁਦ ਲਿਖਦਾ ਰਹਿੰਦਾ ਜੀ, ਇੱਕ ਪੱਤਰਕਾਰ ਦਾ ਸਨਮਾਨ ਕਰਨਾ ਸਾਡਾ ਹੱਕ ਹੈ। ਅਤੇ ਜਦੋਂ ਤੁਸੀਂ ਅਗਲੀ ਵਾਰ ਆਓਗੇ 5 ਸਾਲਾਂ ਬਾਅਦ, ਮੰਨ ਲਓ ਜਦੋਂ ਬਾਅਦ ਵੀ ਆਉਂਦੇ ਉਦੋਂ ਪਹਿਲਾਂ, ਤਾਂ ਤੁਸੀਂ ਬਿਨਾਂ ਫੋਨ ਕਰਕੇ ਆ ਕੇ ਘਰ ਦੇ ਕੋਲ ਆ ਕੇ ਕਹਿ ਸਕਦੇ ਹੋ ਕਿ ਅਸੀਂ ਇੰਟਰਵਿਊ ਕਰਨੀ ਆ, ਤੁਹਾਡਾ ਭਰਾ ਤੁਹਾਨੂੰ ਜਵਾਬ ਨਹੀਂ ਦੇਊਗਾ। ਕੀ ਬਾਤ ਹੈ। ਅੱਛਾ, ਜਦੋਂ ਤੁਸੀਂ ਅੱਜ ਤੱਕ ਵਰਗੇ NDTV SGNN ਚੈਨਲਾਂ 'ਤੇ ਚੱਲ ਰਹੇ ਸੀ TV 'ਤੇ, ਉਦੋਂ ਘਰਦਿਆਂ ਦਾ, ਮਾਤਾ ਪਿਤਾ ਦਾ, ਭਰਾਵਾਂ ਭੈਣਾਂ ਦਾ ਕਿਹੋ ਜਿਹਾ ਰਿਐਕਸ਼ਨ ਸੀ? ਦੇਖੋ ਜੀ, ਮੇਰਾ ਪਰਿਵਾਰ ਬੜਾ ਆਮ ਜਿਹਾ ਪਰਿਵਾਰ ਹੈ, ਮਤਲਬ ਅਸੀਂ ਜ਼ਮੀਨ ਨਾਲ ਜੁੜੇ ਹੋਏ ਲੋਕ ਹੈ। ਅਤੇ ਉਹਨਾਂ ਨੂੰ ਮਤਲਬ ਇਹੀ ਗੱਲ ਵੱਡੀ ਹੈ ਕਿ ਸਾਡੇ ਬੱਚੇ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ। ਮੀਡੀਆ ਦੇ ਸਾਹਮਣੇ ਬੋਲਣਾ ਜਾਂ ਮੀਡੀਆ ਨੂੰ ਫੇਸ ਕਰਨਾ, ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ। ਹਾਂ, ਇੰਨਾ ਜ਼ਰੂਰ ਹੈ ਕਿ ਉਹਨਾਂ ਨੂੰ ਇਹ ਜ਼ਰੂਰ ਆ ਵੀ ਸਾਡੇ ਬੱਚੇ ਦਾ ਨਾਂ ਅੱਜ ਜਿਹੜਾ ਜਿੱਥੇ ਪੰਜਾਬੀ ਰਹਿੰਦੇ ਉੱਥੇ ਲਿਆ ਜਾਂਦਾ। ਅੱਛਾ, ਉਹਨੂੰ ਡਰ ਜਾ ਨਹੀਂ ਲੱਗਿਆ ਵੀ ਪੁੱਤ ਹੁਣ ਚਰਨਜੀਤ ਚੰਨੀ ਆ ਗਿਆ ਤੇਰੇ ਖਿਲਾਫ, ਹੁਣ ਹਾਰ ਸਕਦਾ ਤੂੰ ਜਾਂ ਕੁਛ ਇਹੋ ਜਿਹਾ, ਡਰ ਜਾ ਨਹੀਂ ਉਹਨੂੰ? ਕਿਉਂਕਿ ਮਾਂ ਪਿਓ ਦੇ ਮਨ ਦੇ ਵਿੱਚ ਡਰ ਜਾ ਬਹੁਤ ਹੁੰਦਾ। ਨਾ ਤਾਂ ਮੈਨੂੰ ਡਰ ਲੱਗਿਆ ਅਤੇ ਮੇਰੇ ਮਾਂ ਪਿਓ ਨੂੰ ਤਾਂ ਮਤਲਬ ਰਾਜਨੀਤੀ ਦਾ ਪਤਾ ਹੀ ਨਹੀਂ ਵੀ ਕੌਣ ਲੜ ਰਿਹਾ ਕੌਣ ਨਹੀਂ। ਉਹਨਾਂ ਨੂੰ ਇਹ ਪਤਾ ਕਿ ਲੋਕਾਂ ਨੇ ਵੋਟ ਝਾੜੂ ਨੂੰ ਪਾਉਣੀ ਆ ਅਤੇ ਐਤਕੀ ਆਮ ਆਦਮੀ ਪਾਰਟੀ ਸਰਕਾਰ ਬਣਨ ਜਾ ਰਹੀ ਹੈ। ਅੱਛਾ ਅੱਛਾ, ਤੇ ਤੁਸੀਂ ਇਹ ਗੱਲ ਨੂੰ ਤੈਅ ਮੰਨਦੇ ਹੋ ਵੀ ਐਤਕੀ ਸਰਕਾਰ ਬਣਨ ਜਾ ਰਹੀ ਹੈ? ਦੇਖੋ, ਜਿਹਦੇ ਕੋਲ ਵੀ ਬੈਠ ਜਾਈਏ, ਤੁਹਾਡਾ ਮੁਕਾਬਲਾ ਕਿਹਦੇ ਨਾਲ? ਕਹਿੰਦੇ ਜੀ ਸਾਡਾ ਤਾਂ ਕਿਸੇ ਨਾਲ ਨਹੀਂ, ਦੂਜੇ ਤੇ ਤੀਜੇ ਵਾਸਤੇ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ, ਜੇ ਅਕਾਲੀਆਂ ਕੋਲ ਬੈਠ ਜਾਈਏ ਦੂਜਿਆਂ ਨੂੰ ਕਹਿ ਦਿੰਦੇ ਸਾਰੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਸੱਚੀ ਦੱਸੋ, ਮੁਕਾਬਲਾ ਦੋਨਾਂ ਪਾਰਟੀਆਂ 'ਚ ਕਿਹੜੀ ਪਾਰਟੀ ਨਾਲ ਮੰਨਦੇ ਆ? ਇੱਕ ਨਾਲ ਤਾਂ ਹੋਊਗਾ ਹੀ ਨਾ, ਜੇ ਐਂ ਕਹੋਗੇ ਵੀ ਕਿਸੇ ਨਾਲ ਮੁਕਾਬਲਾ ਨਹੀਂ, ਉਹ ਗੱਲ ਤਾਂ ਕੱਚੀ ਹੀ ਰਹਿ ਗਈ। ਦੋਨਾਂ ਪਾਰਟੀਆਂ 'ਚ ਮੁਕਾਬਲਾ ਕਿਹੜੀ ਪਾਰਟੀ ਨਾਲ ਹੋ ਸਕਦਾ ਤੁਹਾਡਾ? ਮੈਂ ਤੁਹਾਨੂੰ ਜਿਹੜੀ ਤੁਸੀਂ ਪਹਿਲਾਂ ਗੱਲ ਕਹੀ ਸੀ ਕਿ ਵੀ ਮੁਕਾਬਲੇ ਦੀ ਗੱਲ ਜਾਂ ਕਾਂਗਰਸ ਦੇ ਨਾਲ ਜਾਂ ਚਰਨਜੀਤ ਸਿੰਘ ਸੋਰੀ ਸਤਨਾਮ ਰਾਹੀ ਜੀ ਲੜ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਅਤੇ ਚਰਨਜੀਤ ਸਿੰਘ ਚੰਨੀ ਜੀ ਲੜ ਰਹੇ ਨੇ ਕਾਂਗਰਸ ਵੱਲੋਂ, ਸਾਡਾ ਮੁਕਾਬਲਾ ਸਿਰਫ ਸਾਡੇ ਨਾਲ ਹੈ। ਪਹਿਲੀ ਗੱਲ ਕਿ 2017 'ਚ ਜਿੰਨੀਆਂ ਅਸੀਂ ਵੋਟਾਂ ਲਈਆਂ ਉਹ ਤੋਂ ਵੱਧ ਲੈਣੀਆਂ। ਸੈਕਿੰਡਲੀ, ਸਾਡਾ ਮੁਕਾਬਲਾ ਹੈਗਾ ਮੁੱਦਿਆਂ ਦੇ ਨਾਲ। ਹਲਕੇ ਭਦੌੜ ਦੇ ਵਿੱਚ ਇੱਕ ਵੀ ਕੰਮ ਇਹ ਸਰਕਾਰ ਕੋਈ ਚੱਜ ਦਾ ਗਿਣਾ ਦੇ ਜਿਹੜਾ ਇਹਨਾਂ ਨੇ 5 ਸਾਲਾਂ 'ਚ ਕਰਿਆ, ਜਾਂ ਅਕਾਲੀ ਦਲ ਪਿਛਲੇ 10 ਸਾਲਾਂ 'ਚ ਗਿਣਾ ਦੇ। ਜੇ ਭਦੌੜ ਤੋਂ ਲੱਗੀਏ, ਭਦੌੜ ਜਿਹੜਾ ਸਾਡਾ ਹਲਕਾ ਅਤੇ ਸ਼ਹਿਰ ਹੈ, ਉੱਥੇ ਹਸਪਤਾਲ ਹੈ ਜੀ, ਅਤੇ ਉੱਥੇ ਇੱਕ ਡਾਕਟਰ ਹੈ, ਐਮਰਜੈਂਸੀ ਸਹੂਲਤਾਂ ਕੋਈ ਨਹੀਂ, ਬਿਲਡਿੰਗ ਬਹੁਤ ਵੱਡੀ ਆ। ਜੀਭ ਦੀ ਗੋਲੀ ਲੈਣ ਵਾਲਿਆਂ ਦੀ ਲਾਈਨ ਤਾਂ ਬੜੀ ਲੰਮੀ ਹੁੰਦੀ ਹੈ, ਪਰ ਦਵਾਈ ਲੈਣ ਵਾਲਿਆਂ ਦੀ ਲਾਈਨ ਨਹੀਂ ਉੱਥੇ ਲੱਗਦੀ, ਕਿਉਂਕਿ ਦਵਾਈਆਂ ਮਿਲਦੀਆਂ ਨਹੀਂ। ਉਹਦੇ ਲਈ ਕੰਮ ਕਰਾਂਗੇ, ਸਾਡੀ ਲੜਾਈ ਉਹਦੇ ਲਈ ਆ, ਸਾਡਾ ਟਾਕਰਾ ਉਸ ਚੀਜ਼ ਦੇ ਨਾਲ। ਉਹਨਾਂ ਦੇ ਤੁਹਾਡੇ ਕੋਲ ਮਾਡਲ ਹੈਗਾ ਸਪੈਸ਼ਲ, ਜਿਵੇਂ ਦਿੱਲੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਸੁਧਾਰੇ ਨੇ ਉੱਥੋਂ ਹੋਸਪਿਟਲ, ਜਿਹੜੇ ਉੱਥੇ ਸਟ੍ਰੈਟਜੀ ਮੇਕਰ ਲੋਕ ਸੀਗੇ, ਉਹਨਾਂ ਤੋਂ ਆਈਡੀਆ ਲੈ ਕੇ ਆਉਂਗੇ? ਕਿਉਂਕਿ ਕੱਲੀਆਂ ਲੋਕ ਕਹਿ ਦਿੰਦੇ ਐਂ ਕਰ ਦੂੰਗਾ, ਬਾਅਦ 'ਚ ਆਈਡੀਆ ਹੁੰਦਾ ਨਹੀਂ ਕੋਈ। ਉਹ ਤਾਂ ਤੁਹਾਨੂੰ ਲੱਗਦਾ ਵੀ ਕੇਜਰੀਵਾਲ ਜੀ ਤੁਹਾਡਾ ਪਰਸਨਲੀ ਇਹ ਚੀਜ਼ਾਂ ਸਾਥ ਦੇਣਗੇ? ਦੇਖੋ ਜੀ, ਆਮ ਆਦਮੀ ਪਾਰਟੀ ਦਾ ਇੱਕ ਮੇਨ ਮੋਟਿਵ ਇਹ ਹੈ ਕਿ ਪੰਜਾਬ ਦੇ ਇੱਕ ਸੰਪੂਰਨ ਸਟੇਟ 'ਤੇ ਗਵਰਨੈਂਸ ਕਰਕੇ ਲੋਕਾਂ ਨੂੰ ਦੱਸਿਆ ਜਾਵੇ ਕਿ ਵਾਕਈ ਲੋਕਾਂ ਦੀ ਸਰਕਾਰ ਕੀ ਹੁੰਦੀ ਹੈ। ਆਮ ਆਦਮੀ ਪਾਰਟੀ ਕੋਲ ਇੱਕ ਨੀਅਤ ਆ ਕੰਮ ਕਰਨ ਦੀ, ਅਤੇ ਦੂਜੀਆਂ ਪਾਰਟੀਆਂ ਕੋਲ ਨੀਅਤ ਆਪਣੇ ਘਰ ਭਰਨ ਦੀ। ਸੋ ਆਮ ਆਦਮੀ ਪਾਰਟੀ ਜ਼ਰੂਰ ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰੂ। ਸਰਕਾਰ ਬਣ ਗਈ, ਇੱਕ ਵਾਰੀ ਅਸਤੀਫਾ ਦੇ ਕੇ ਵੀ ਬਣ ਗਈ, ਕਿੱਡਾ ਵੱਡਾ ਰਿਸਕ ਲਿਆ। ਚਲੋ, ਉੱਥੇ ਕਹਿੰਦੇ ਪਹਿਲੀ ਵਾਰੀ ਪੰਜਾਬ ਇੰਡੀਆ ਦੇ ਵਿੱਚ ਐਸੇ ਹੋਇਆ ਜਿੱਥੇ ਕੰਮ ਨੂੰ ਵੋਟ ਪਈ, ਨੌਰਥ ਇੰਡੀਆ 'ਚ ਖਾਸ ਕਰਕੇ, ਅਤੇ ਪੰਜਾਬ 'ਚ ਇਹੋ ਜਿਹਾ ਕੁਛ ਹੋਊਗਾ ਵੀ ਮਤਲਬ ਲੋਕ ਅਗਲੀ ਵਾਰੀ ਕਹਿਣਗੇ ਨਹੀਂ ਨਹੀਂ ਐਤਕੀ ਤਾਂ ਵੋਟਾਂ ਅਸੀਂ ਕੰਮ ਨੂੰ ਪਾਉਣੀ ਆ? ਦੇਖੋ ਜੀ, ਮੈਂ ਆਪਣੀ ਜ਼ਿੰਮੇਵਾਰੀ ਲੈਂਦਾ ਕਿ ਮੇਰੇ ਹਲਕੇ ਦੇ ਲੋਕ ਅਗਲੀ ਵਾਰੀ ਕੰਮ ਨੂੰ ਵੋਟ ਕਰਨਗੇ, ਕਿਉਂਕਿ ਕੰਮ ਕਰਕੇ ਦਿਖਾਵਾਂਗੇ। ਹਲਕੇ ਦੇ ਜੰਮੇ ਜਾਏ ਆ, ਹਲਕੇ ਦੇ ਪੋਤਾਂ, ਕਿਉਂਕਿ ਲੋਕ ਜਿਹੜੇ ਬਾਹਰੋਂ ਆ ਰਹੇ ਆ ਹਲਕਾ ਉਹਨਾਂ ਦੇ ਲਈ ਆ, ਮੇਰੇ ਲਈ ਇਹ 1.5 ਲੱਖ ਵੋਟਰ ਅੱਗੇ ਉਹਨਾਂ ਦੇ ਪਰਿਵਾਰ, ਉਹ ਮੇਰੇ ਪਰਿਵਾਰ ਨੇ। ਲਵ, ਇਸ ਤੋਂ ਪਹਿਲਾਂ ਸ਼ਾਇਦ ਤੁਹਾਡੇ ਲਈ ਇਹੋ ਜਿਹੇ ਆਫਰ ਨਾ ਆਏ ਹੋਣ ਜਿਹੜੇ ਤੁਸੀਂ ਜਿਹੜੇ ਤੁਹਾਨੂੰ ਚੋ ਨਾ ਸਕਦੇ ਹੋਣ, ਖਿੱਚ ਨਾ ਸਕਦੇ ਹੋਣ, ਜਾਂ ਤੁਹਾਨੂੰ ਖਿੱਚ ਸਕਦੇ ਹੋਣ, ਇਹੋ ਜਿਹੇ ਆਫਰ ਨਹੀਂ ਆਏ ਹੋਣੇ, ਕਿਉਂਕਿ ਅਜੇ ਤੱਕ ਉਹੋ ਜਿਹੀ ਪੁਜੀਸ਼ਨ ਨਹੀਂ ਬਣੀ। ਚਰਨਜੀਤ ਚੰਨੀ ਦੇ ਖਿਲਾਫ ਲੜ ਰਹੇ ਹੋ, ਕੱਲ੍ਹ ਨੂੰ ਜਿੱਤ ਗਏ, ਕੱਲ੍ਹ ਨੂੰ ਸਰਕਾਰ ਬਣ ਗਈ, ਵਿਧਾਨ ਸਭਾ ਚਲੇ ਗਏ, ਬਹੁਤ ਇਹੋ ਜਿਹੇ ਲੋਕ ਮਿਲਣਗੇ ਜਿਨ੍ਹਾਂ ਬਾਰੇ ਤੁਸੀਂ ਸੋਚਿਆ ਨਹੀਂ ਹੋਣਾ, ਇਹੋ ਇਹੋ ਜਿਹੇ ਆਫਰ ਦੇਣਗੇ ਜਿਹੜੇ ਬੜੇ ਸੋਹਣੇ ਸੁਨੱਖੇ ਲੱਗਣਗੇ ਵੀ ਹਾਂ ਯਾਰ ਆਹ ਆਫਰ ਤਾਂ ਚਲੋ ਜ਼ਿੰਦਗੀ ਸੌਖੀ ਕਰਨ ਵਾਸਤੇ ਠੀਕ ਹੈ, MLA ਬਣੇ ਰਹਾਂਗੇ ਸਭ ਕੁਛ ਹੋਜੂਗਾ। ਉਹ ਆਫਰ ਖਿੱਚ ਲੈਂਦੇ ਹੁੰਦੇ ਆ ਬੰਦੇ ਨੂੰ, ਉਮਰ ਵੀ ਹਜੇ ਕੋਈ ਬਹੁਤੀ ਜ਼ਿਆਦਾ ਤੁਹਾਡੀ ਉਹ ਨਹੀਂ ਹੋਈ ਜਿੱਥੇ ਬੰਦਾ ਜਮ੍ਹਾਂ ਸਟੇਬਲ ਹੋ ਜੇ, ਮਤਲਬ ਹਜੇ ਉੱਚਾ ਨੀਵਾਂ ਰਹਿੰਦਾ ਨੌਜਵਾਨੀ ਦੇ ਵਿੱਚ ਬੰਦਾ, ਅਤੇ ਇਹੋ ਜਿਹੀਆਂ ਚੀਜ਼ਾਂ ਖਿੱਚ ਸਕਦੀਆਂ ਕਿਉਂਕਿ ਵਿਕਣ ਦੇ ਲਈ ਨਹੀਂ ਆ। ਸਿਕੰਦਰ ਕੋਲ ਬੜਾ ਪੈਸਾ ਸੀ, ਜਦੋਂ ਸਿਕੰਦਰ ਆਖਰੀ ਦਿਨਾਂ ਦੇ ਵਿੱਚ ਸੀ ਨਾ, ਤਾਂ ਉਹਨੇ ਕਿਹਾ ਵੀ ਜਦੋਂ ਮੈਂ ਮਰਨਾ ਤਾਂ ਹੈਗਾ ਹੀ ਆ, ਉਹਦੀ ਮੌਤ
ਉਹਨੇ ਕਿਹਾ ਕਿ ਜਿੱਥੋਂ ਮੇਰੀ ਅਰਥੀ ਜਾਊਗੀ ਤਾਂ ਸਾਰਾ ਸੋਨਾ ਚਾਂਦੀ ਸਿਵਿਆਂ ਤੱਕ ਵਿਛਾ ਦਿਓ। ਜਿਹੜੇ ਉਹਦੇ ਤਕੜੇ ਸੈਨਾਪਤੀ ਸੀ, ਘੋੜ ਸਵਾਰ ਸੀ ਅਤੇ ਤਕੜੇ ਹਾਥੀ ਸੀ ਉਹਦੇ, ਉਹਨੇ ਕਿਹਾ ਵੀ ਉਹ ਮੇਰੀ ਅਰਥੀ ਦੇ ਨਾਲ ਚੱਲਣਗੇ। ਅਤੇ ਜਿਹੜੇ ਦੁਨੀਆ ਭਰ ਦੇ ਵੈਦ ਸੀ, ਡਾਕਟਰ ਮੀਨਜ਼ ਉਸ ਸਮੇਂ ਦੇ, ਤਾਂ ਉਹ ਕਿਹਾ ਸੀ ਵੀ ਮੇਰੀ ਅਰਥੀ ਦੇ ਅੱਗੇ ਅੱਗੇ ਉਹ ਚੱਲਣਗੇ। ਅਤੇ ਸਿਕੰਦਰ ਨੇ ਕਿਹਾ ਕਿ ਮੇਰੇ ਹੱਥ ਆ ਜਿਹੜੇ ਉਹ ਮਤਲਬ ਅਰਥੀ ਤੋਂ ਬਾਹਰ ਰੱਖੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਸਿਕੰਦਰ ਕੋਲ ਪੂਰੀ ਦੁਨੀਆ ਸੀ ਪਰ ਸਿਵਿਆਂ ਤੱਕ ਸਿਕੰਦਰ ਖਾਲੀ ਹੱਥ ਗਿਆ। ਵਿਕਣ ਦੇ ਲਈ ਨਹੀਂ ਆਏ, ਜ਼ਮੀਰ ਦੇ ਲਈ ਆ, ਸਾਡੇ ਲੋਕਾਂ ਦੀ ਲੜਾਈ ਆ, ਪੰਜਾਬ ਨੂੰ ਵਧੀਆ ਬਣਾਉਣ ਦੀ ਲੜਾਈ ਆ। ਕਿਉਂਕਿ ਵਿਕਣ ਦੇ ਔਫਰ ਤਾਂ ਜਦੋਂ ਤੋਂ ਮੈਨੂੰ ਮਤਲਬ ਕਿ ਹਲਕਾ ਇੰਚਾਰਜ ਲਾਇਆ, ਬੜੇ ਲੋਕ ਕਹਿ ਰਿਹਾ ਕਾਂਗਰਸ ਵੱਲੋਂ ਲੜ ਲਓ ਜਾਂ ਸੀਟ ਛੱਡ ਦਿਓ, ਤੁਹਾਨੂੰ ਜਿੰਨੇ ਕਰੋੜ ਕਹੋ ਉਨੇ ਦੇ। ਕਾਂਗਰਸ ਦੇ ਟਿਕਟ ਵਾਸਤੇ ਵੀ ਔਫਰ ਆ ਗਿਆ ਸੀ ਜੀ। ਇੱਕ ਨਾ ਜੀ, ਜਿੱਦਾਂ ਇੰਟਰਨੈਸ਼ਨਲ ਨੰਬਰਸ ਹੁੰਦੇ ਨੇ ਤਾਂ ਉਹਨਾਂ ਤੋਂ ਕਾਲਾਂ ਕਰਦੇ ਨੇ ਮੈਨੂੰ ਮਤਲਬ ਭਰਮਾਉਣ ਦੇ ਲਈ। ਅੱਛਾ ਅੱਛਾ ਜੀ, ਮੈਂ ਸੁਣਿਆ ਕੇਜਰੀਵਾਲ ਜੀ ਤੁਹਾਨੂੰ ਹੀਰੋ ਕਹਿ ਕੇ ਬੁਲਾਉਂਦੇ ਆ, ਕੀ ਖਾਸੀਅਤ ਹੈ? ਦੇਖੋ ਜੀ, ਆਮ ਆਦਮੀ ਪਾਰਟੀ ਦੇ ਨਾਲ ਇੱਕ ਜੁਝਾਰੂਪਣੇ ਦੇ ਨਾਲ 2013 ਤੋਂ ਕੰਮ ਕਰਨ ਦਾ ਨਤੀਜਾ, ਕਿਉਂਕਿ ਮਿਹਨਤ ਦੇ ਨਾਲ ਇੱਥੋਂ ਤੱਕ ਪਹੁੰਚੇ ਹਾਂ ਅਤੇ ਅੱਜ ਤੱਕ ਪਾਰਟੀ ਤੋਂ ਕਦੇ ਕੋਈ ਮੰਗ ਨਹੀਂ ਕਰੀ, ਇਸੇ ਕਰਕੇ ਉਹਨਾਂ ਦਾ ਪਿਆਰ ਹੈ। ਅੱਛਾ, ਪਹਿਲੀ ਵਾਰੀ ਤੁਸੀਂ ਕੇਜਰੀਵਾਲ ਜੀ ਨੂੰ ਮਿਲਣ ਗਏ ਸੀ, ਕਹਿੰਦੇ ਤੁਹਾਨੂੰ ਫੋਨ ਆਇਆ ਸੀ ਕੇਜਰੀਵਾਲ ਜੀ ਦਾ ਅਤੇ ਤੁਹਾਨੂੰ ਵਿਸ਼ਵਾਸ ਨਹੀਂ ਹੋਇਆ ਸੀਗਾ, ਉਸ ਇੱਕ ਵਾਰੀ ਕਿੱਸਾ ਸੁਣਾ ਦਿਓ ਸਾਡੇ ਦਰਸ਼ਕਾਂ ਜੀ। 5 ਜੂਨ ਦੀ ਗੱਲ ਆ ਜੀ, ਤਕਰੀਬਨ 8:15 ਜੀ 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 ਜੀ। ਅਤੇ ਮੈਨੂੰ ਫੋਨ ਆਉਂਦਾ ਜੀ ਇੱਕ ਅਨਨੋਨ ਨੰਬਰ ਤੋਂ ਅਤੇ ਕਿਹਾ ਜਾਂਦਾ ਕਿ ਤੁਹਾਡੀ ਮੀਟਿੰਗ ਹੈ ਅਰਵਿੰਦ ਕੇਜਰੀਵਾਲ ਜੀ ਦੇ ਨਾਲ, ਅਤੇ ਫਿਰ ਮੇਰੀ ਗੱਲ ਕਰਾਈ ਜਾਂਦੀ ਹੈ ਮੀਟਿੰਗ ਦੇ ਲਈ। ਤਾਂ ਮੇਰੇ ਕੰਨਾਂ ਨੂੰ ਯਕੀਨ ਨਹੀਂ ਆਇਆ ਕਿ ਜਿਸ ਬੰਦੇ ਨੂੰ ਆਈਡਲ ਮੰਨ ਕੇ ਅਸੀਂ ਇੱਕ ਇਹਨਾਂ ਇਹ ਪਾਸੇ ਆਏ ਸੀ, ਉਹ ਬੰਦਾ ਮੈਨੂੰ ਆਪਣੇ ਘਰ ਬੁਲਾ ਰਿਹਾ। ਅੱਛਾ, ਆਪ ਬੋਲਿਆ ਅਰਵਿੰਦ ਕੇਜਰੀਵਾਲ ਆਪ ਗੱਲ ਕਰ ਰਹੇ? ਜੀ ਜੀ। ਅੱਛਾ, ਅਤੇ ਅਸੀਂ ਚਲੋ ਨੈਕਸਟ ਡੇ ਅਰਲੀ ਮਾਰਨਿੰਗ ਨਿਕਲੇ ਕਿ ਤੁਸੀਂ 3:30 ਨੂੰ ਆਉਣਾ। ਕਦੋਂ ਤੇ ਗਏ ਤੁਸੀਂ? ਅਸੀਂ ਗਏ ਜੀ ਗੱਡੀ 'ਤੇ, ਫਰੈਂਡ ਜੀ 'ਤੇ। ਅੱਛਾ, ਅਤੇ ਚਲੋ ਰਸਤੇ 'ਚ ਜਾਈ ਵੀ ਜਾਂਦੇ ਹਾਂ ਅਤੇ ਮਨ ਦੇ ਵਿੱਚ ਵਿਚਾਰ ਵੀ ਆਉਂਦਾ ਵੀ ਯਾਰ ਵੀ ਵਾਕਈ ਬੁਲਾਇਆ। ਅੱਛਾ, ਲੱਗਦਾ ਵੀ ਕਿਸੇ ਨੂੰ ਹੀ ਫੋਨ ਕਰਤਾ। ਹਾਂ, ਅਤੇ ਉਹਨਾਂ ਨੇ ਕਿਹਾ ਵੀ ਕਿਸੇ ਨੂੰ ਮਤਲਬ ਹੈ ਨਾ ਦੱਸਣਾ ਨਹੀਂ ਵੀ ਇਹ ਗੱਲ ਵੀ ਤੁਸੀਂ ਇੱਥੇ ਆ ਰਹੇ ਹੋ। ਅਤੇ ਦਿੱਲੀ ਜਾ ਕੇ ਅਸੀਂ ਉਹਨਾਂ ਨੂੰ ਕਾਲ ਕਰੀ ਉਸੇ ਨੰਬਰ 'ਤੇ ਜਿਹੜੇ ਤੋਂ ਪਹਿਲਾਂ ਕਾਲ ਆਈ ਸੀ ਕਿ ਅਸੀਂ ਪਹੁੰਚ ਗਏ ਜੀ। ਉਹਨਾਂ ਨੇ ਲੋਕੇਸ਼ਨ ਭੇਜੀ 6 Flag Road ਦੀ ਜਿੱਥੇ ਸਰਕਾਰੀ ਰਿਹਾਇਸ਼। ਅੱਛਾ, ਅਤੇ ਜਦੋਂ ਉਸ ਰਿਹਾਇਸ਼ ਦੇ ਸਾਹਮਣੇ ਜਾ ਕੇ ਅਸੀਂ ਉਤਰਦੇ ਹਾਂ ਅਤੇ ਅਸੀਂ ਆਲਾ ਦੁਆਲਾ ਦੇਖਦੇ ਹਾਂ ਅਤੇ ਮੈਨੂੰ ਲੱਗਿਆ ਵੀ ਯਾਰ ਵਾਕਈ ਕਿਸੇ ਨੇ ਮਜ਼ਾਕ ਕਰਿਆ, ਯਾਰ ਆਪਾਂ ਨੂੰ ਕਿਹਨੇ ਬੁਲਾਉਣਾ ਇੱਥੇ। ਅੱਛਾ ਅੱਛਾ, ਅਤੇ ਫਿਰ ਮੈਂ ਫੋਨ ਉਸੇ ਨੰਬਰ 'ਤੇ ਕਰਿਆ ਜਿੱਥੇ ਲੋਕੇਸ਼ਨ ਆਈ ਅਤੇ ਮੈਂ ਕਿਹਾ ਜੀ ਵੀ ਅਸੀਂ ਪਹੁੰਚ ਗਏ ਗੇਟ 'ਤੇ ਹਾਂ ਵੀ ਦੱਸੋ ਐਂਟਰੀ ਦਾ ਕੀ ਆ। ਉਹ ਕਹਿੰਦੇ ਵੀ ਸਿਕਿਉਰਿਟੀ ਨੂੰ ਕਹੋ ਕਿ ਵੀ ਮੈਂ ਲਾਭ ਸਿੰਘ ਗੁੱਗੋ ਕਿਹਾ, ਤੁਹਾਨੂੰ ਅੰਦਰ ਐਂਟਰ ਕਰ ਦੇਣਗੇ। ਤਾਂ ਬਾਕੀ ਮੈਂ ਉਹਨਾਂ ਨੂੰ ਕਿਹਾ ਜੀ ਮੈਂ ਲਾਭ ਸਿੰਘ ਗੁੱਗੋ ਕਿਹਾ ਵੀ ਅਰਵਿੰਦ ਜੀ ਦੇ ਨਾਲ ਮੇਰੀ ਮੀਟਿੰਗ ਆ, ਤਾਂ ਉਹਨਾਂ ਨੇ ਫੋਨ ਵਗੈਰਾ ਲੈ ਕੇ ਸੈਨੇਟਾਈਜ਼ਰ ਕਰਕੇ ਅਤੇ ਸਾਨੂੰ ਮੈਨੂੰ ਅੱਗੇ ਭੇਜ ਦਿੱਤਾ ਜੀ। ਸੋ ਸਿਕਿਉਰਿਟੀ ਪਰਪਸ ਤੋਂ ਬਾਅਦ ਜਦੋਂ ਮੈਂ ਅੰਦਰ ਗਿਆ 1-2 ਕਮਰਿਆਂ 'ਚ ਬੈਠਣ ਤੋਂ ਬਾਅਦ, ਅਤੇ ਜਦੋਂ ਮੈਂ ਉਸ ਕਮਰੇ 'ਚ ਐਂਟਰ ਹੋਇਆ ਜਿੱਥੇ ਅਰਵਿੰਦ ਜੀ ਬੈਠੇ ਸੀ, ਤਾਂ ਮੈਨੂੰ ਮੇਰੀ ਅੱਖਾਂ 'ਤੇ ਯਕੀਨ ਨਹੀਂ ਆਇਆ। ਇੱਕ ਸਟੇਟ ਦਾ 3ਵਾਰ ਮੁੱਖ ਮੰਤਰੀ ਮੈਨੂੰ ਖੜਾ ਹੋ ਕੇ ਕਹਿੰਦਾ ਲਾਭ ਸਿੰਘ ਜੀ ਨਮਸਕਾਰ, ਆਈਏ ਬੈਠੀ। ਮਤਲਬ ਮੈਨੂੰ ਲੱਗਿਆ ਕਿ ਯਾਰ ਮੇਰੀ ਮਿਹਨਤ ਦਾ ਫਲ ਹੈ ਕਿ ਯਾਰ ਇੱਕ ਬੰਦੇ ਮੈਂ ਕਿੱਥੋਂ ਵੀ ਮੈਂ ਕਿੱਥੋਂ ਉੱਠਿਆ ਅਤੇ ਇੱਕ ਸਟੇਟ ਦਾ ਮੁੱਖ ਮੰਤਰੀ ਅਤੇ ਮੈਨੂੰ ਆਪਣੇ ਘਰ ਬੁਲਾ ਰਿਹਾ। ਤਾਂ ਬੜੇ ਪਿਆਰ ਦੇ ਨਾਲ ਉਹਨਾਂ ਨੇ ਟ੍ਰੀਟ ਕਰਿਆ। 35 ਮਿੰਟ ਸਾਡੀ 1-to-1 ਉਹਨਾਂ ਨਾਲ ਮੀਟਿੰਗ ਹੋਈ, ਹਲਕੇ ਭਦੌੜ ਦੇ ਹਾਲਾਤਾਂ ਬਾਰੇ ਗੱਲ ਹੋਈ, ਪੰਜਾਬ ਦੇ ਹਾਲਾਤਾਂ ਬਾਰੇ ਗੱਲ ਹੋਈ ਅਤੇ ਉਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਉਹਦੇ ਬਾਰੇ ਗੱਲ ਹੋਈ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਮਤਲਬ ਥਾਪੜਾ ਦੇ ਕੇ ਭੇਜਿਆ ਕਿ ਲੋਕਾਂ ਦੇ ਲਈ ਜਾ ਕੇ ਲੋਕਾਂ ਦੇ ਵਿੱਚ ਆਪਣੀ ਪਹਿਚਾਣ ਹੋਰ ਬਣਾਓ, ਅਤੇ ਜੇ ਹਲਕੇ ਦੇ ਲੋਕ ਕਹਿਣਗੇ ਵੀ ਲਾਭ ਸਿੰਘ ਨੂੰ ਉਮੀਦਵਾਰ ਬਣਾਓ ਤਾਂ ਅਸੀਂ ਬਣਾ ਲਵਾਂਗੇ। ਉਹ ਪਹਿਲੀ ਜਾਂਦੇ ਹੋਏ ਹੋਰ ਫੀਲਿੰਗ ਸੀ, ਫਿਰ ਆਉਂਦੇ ਹੋਏ ਕੀ ਫੀਲਿੰਗ ਸੀ? ਆਉਂਦੇ ਹੋਏ ਤਾਂ ਜੀ ਮਤਲਬ ਇਹ ਸੀ ਕਿ ਯਾਰ ਵੀ ਵਾਕਈ ਉਹ ਚੀਜ਼ ਸੱਚ ਹੋਈ ਹੈ ਕਿ ਅਸੀਂ ਜਿਹੜੇ ਬੰਦੇ ਨੂੰ ਹੱਥ ਲਾਉਣ ਦੇ ਲਈ ਤਰਸਦੇ ਸੀ ਵੀ ਯਾਰ ਵੀ ਅਰਵਿੰਦ ਕੇਜਰੀਵਾਲ ਜੀ ਦੇ ਕੋਲ ਪਹੁੰਚੇ, ਕਿਉਂਕਿ ਸਟੇਟ ਦੇ ਮੁੱਖ ਮੰਤਰੀ ਇੱਧਰ ਆਉਂਦੇ ਤਾਂ ਸਿਕਿਉਰਿਟੀ ਪਰਪਜ਼ ਪ੍ਰੋਟੋਕੋਲ ਬੜੇ ਹੁੰਦੇ ਆ, ਅਤੇ ਅੱਜ ਉਸ ਬੰਦੇ ਦੇ ਘਰ ਬੈਠੇ ਉਹਨਾਂ ਨਾਲ ਚਾਹ ਪੀਤੀ, ਮਤਲਬ ਜਿਹੜਾ ਸੁਪਨਾ ਜਿਹਾ ਸੀ ਲੱਗਦਾ ਸੀ ਉਹ ਸੱਚ ਹੋ ਗਿਆ ਖੁੱਲ੍ਹੀਆਂ ਅੱਖਾਂ। ਬਾਕੀ ਤੁਹਾਨੂੰ ਉਮੀਦਵਾਰ ਵੀ ਬਣਾ ਦਿੱਤਾ, ਉਹਨਾਂ ਨੇ ਵਾਅਦਾ ਵੀ ਪੂਰਾ ਕਰਤਾ। ਅੱਛਾ, ਮੈਂ ਤੁਸੀਂ ਆਪਣਾ ਕੰਮ ਤਾਂ ਜਾਣਾ ਡੋਰ ਟੂ ਡੋਰ, ਮੈਂ ਆਖਰੀ ਕੁਛ ਰੈਪਿਡ ਫਾਇਰ ਵਾਂਗੂ ਕੁਛ ਬੰਦਿਆਂ ਦੇ ਨਾਮ ਲਊਂਗਾ, ਤੁਸੀਂ ਦੱਸਣਾ ਵੀ ਉਹਨਾਂ ਬਾਰੇ ਕੀ ਸੋਚਦੇ ਹੋ। ਤੁਹਾਡੇ ਵਿਰੋਧੀ ਨੇ ਔਰ ਤੁਹਾਡੇ ਨਾਲ ਉਹਨਾਂ ਦੀ ਟੱਕਰ ਹੋ ਸਕਦੀ ਹੈ ਨਵਜੋਤ ਸਿੰਘ ਸਿੱਧੂ, ਤੁਹਾਡੀ ਪਾਰਟੀ ਦੇ ਨਾਲ ਨਵਜੋਤ ਸਿੰਘ ਸਿੱਧੂ ਬਾਰੇ ਕੀ ਸੋਚਦੇ ਹੋ? ਦੇਖੋ ਜੀ, ਉਹਨਾਂ ਕੋਲ ਗੱਲਾਂ ਦਾ ਕੜਾ ਹੈ, ਲੋਕਾਂ ਨੂੰ ਵੰਡਦੇ ਆ ਅਤੇ ਉਹਦੇ ਨਾਲ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਚਰਨਜੀਤ ਚੰਨੀ, ਚੰਨੀ ਸਾਹਿਬ ਦਾ ਹਿਸਾਬ 111 ਦਿਨਾਂ ਦਾ ਭਦੌੜ ਦੇ ਲੋਕ ਲੈਣ ਲਈ ਤਿਆਰ ਨੇ। ਰਾਜੇਵਾਲ, ਦੇਖੋ ਰਾਜੇਵਾਲ ਸਾਹਿਬ ਇੱਕ ਸਤਿਕਾਰਯੋਗ ਸ਼ਖਸੀਅਤ ਨੇ ਅਤੇ
ਉਹਨਾਂ ਨੂੰ ਮਤਲਬ ਅਸੀਂ ਬੜਾ ਸੁਣਿਆ ਸਟੇਜਾਂ ਤੋਂ ਕਿਉਂਕਿ ਬੜੀ ਨੌਲੇਜ ਉਹਨਾਂ ਕੋਲ ਅਤੇ ਪੰਜਾਬ ਦੇ ਜਿਹੜੇ ਜਿਹੜੀ ਯੂਨੀਅਨ ਉਹਨਾਂ ਦੀ ਬੜੀ ਅਗਰੈਸਿਵਲੀ ਕੰਮ ਕਰ ਰਹੀ ਹੈ। ਤੁਹਾਡੇ ਗੁਆਂਢੀ ਨੇੜੇ ਜੇ ਨੌਜਵਾਨ ਇੱਕ ਉਹਨੇ ਕਾਫੀ ਕੰਮ ਕੀਤਾ ਉਹਦੇ 'ਚ ਕਿਸਾਨ ਅੰਦੋਲਨ ਦੇ ਵਿੱਚ ਇਲੈਕਸ਼ਨ ਲੜ ਰਿਹਾ, ਤੁਹਾਡਾ ਬੰਦਾ ਵੀ ਉਹਦੇ ਖਿਲਾਫ ਇਲੈਕਸ਼ਨ ਲੜ ਰਿਹਾ, ਲੱਖਾ ਸਿਧਾਣਾ। ਅੱਛਾ ਠੀਕ ਹੈ ਜੀ, ਹਾਂ ਲੱਖੇ ਸਿਧਾਣੇ ਬਾਰੇ ਕੀ ਕਹੋ? ਦੇਖੋ ਜੀ, ਲੱਖੇ ਸਿਧਾਣੇ ਦਾ ਵੀ ਅੰਦੋਲਨ ਦੇ ਵਿੱਚ ਕਾਫੀ ਜਿਹੜਾ ਸਾਥ ਰਿਹਾ ਅਤੇ ਉਹਨਾਂ ਨੇ ਬੜਾ ਕੰਮ ਕਰਿਆ ਨੌਜਵਾਨ ਪੀੜ੍ਹੀ ਦੇ ਲਈ ਉੱਥੇ ਵੀ ਅਤੇ ਅੰਦੋਲਨ ਦੇ ਵਿੱਚ ਵੀ, ਕਿਉਂਕਿ ਜਿਹੜੀਆਂ ਚੀਜ਼ਾਂ ਨੂੰ ਉਹ ਛੱਡ ਕੇ ਆਏ ਆ ਉਹਨਾਂ ਚੀਜ਼ਾਂ ਤੋਂ ਬਾਹਰ ਆਉਣਾ ਇੱਕ ਬਹੁਤ ਵੱਡੀ ਗੱਲ ਆ, ਇੱਕ ਨੌਜਵਾਨ ਨੂੰ ਉੱਧਰਲੇ ਪਾਸਿਓਂ ਇੱਧਰ ਨੂੰ ਮੁੜਨਾ। ਭਗਵੰਤ ਮਾਨ ਨੂੰ ਐਜ਼ ਅ ਸੀਐਮ ਪੂਰਾ ਕਾਬਲ ਸਮਝਦੇ? ਕਈ ਲੋਕ ਕਹਿੰਦੇ ਨੇ ਕਦੀ ਕਮੇਡੀ ਜੀ ਕਰਦੇ ਨੇ ਬਸ, ਨਹੀਂ ਗੱਲ ਨਹੀਂ ਬਣੀ, ਉਹ ਬਹੁਤ ਚੀਜ਼ਾਂ ਹੋ ਜਾਂਦੀਆਂ, ਐਡੇ ਐਡੇ ਕੰਮ ਹੁੰਦੇ ਨੇ, ਐਡੇ ਐਡੇ ਪ੍ਰੋਜੈਕਟ ਹੁੰਦੇ ਨੇ, ਉਹ ਬਹੁਤ ਨੌਲੇਜ ਨਾਲ ਕਰਨੇ ਪੈਂਦੇ ਨੇ, ਬੜੀ ਸਿਆਸਤ ਨਾਲ ਕਰਨੇ ਪੈਂਦੇ ਨੇ, ਕਹਿੰਦੇ ਉਹਨਾਂ ਤਜਰਬਾ ਨਹੀਂ ਹੈਗਾ ਭਗਵੰਤ ਮਾਨ ਕੋਲ। ਇਹ ਜਿਹੜੇ ਦੂਸਰੇ ਪਾਰਟੀਆਂ ਦੇ ਲੋਕ ਨੇ ਨਾ ਜੀ, ਉਹਨਾਂ ਕੋਲ ਲੁੱਟਣ ਦਾ ਤਜਰਬਾ ਬੜਾ ਹੈ ਅਤੇ ਭਗਵੰਤ ਮਾਨ ਕੋਲ ਪੰਜਾਬ ਨੂੰ ਬਚਾਉਣ ਦਾ ਤਜਰਬਾ ਹੈ, ਕਿਉਂਕਿ ਉਹ ਇੱਕੋ ਹੀ ਬੰਦਾ ਪੂਰੇ ਭਾਰਤ ਦਾ MP ਜਿਹਨੇ ਮੋਦੀ ਦੀ ਅੱਖਾਂ 'ਚ ਅੱਖਾਂ ਪਾ ਕੇ ਕਿਹਾ ਕਿ ਇਹ ਖੇਤੀ ਦੇ ਕਾਲੇ ਕਾਨੂੰਨ ਕਿਸਾਨਾਂ ਦੀ ਮੌਤ ਦੇ ਵਾਰੰਟ ਨੇ ਅਤੇ ਵਾਰੰਟਾਂ 'ਤੇ ਕਦੇ ਸੋਧ ਨਹੀਂ ਹੁੰਦੀ, ਇਹਨਾਂ ਨੂੰ ਵਾਪਸ ਲਓ। ਬਹੁਤ ਬਹੁਤ ਆਲ ਦਾ ਬੈਸਟ ਤੁਹਾਨੂੰ, ਔਰ ਰੱਬ ਸੁੱਖ ਰੱਖੇ ਕਿ ਨੌਜਵਾਨ ਨੇ ਜਿਹੜੇ ਪੰਜਾਬ 'ਚ, ਤੁਸੀਂ ਸੱਚੀ ਚੰਗੀ ਸੋਚ ਨਾਲ ਆਇਓ, ਦਿਲੋਂ ਚੰਗੀ ਸੋਚ ਨਾਲ ਆਇਓ, ਜਿੱਦਾਂ ਦੀਆਂ ਗੱਲਾਂ ਕਰਦੇ ਹੋ ਤਾਂ ਸੱਚਮੁੱਚ ਰੱਬ ਤੋਂ ਮੈਂ ਮਿਲਦੀ ਹੂੰ। ਇਹ ਸਨ ਲਾਭ ਸਿੰਘ ਗੁੱਗੋਕੇ ਔਰ ਹੋਰ ਸਾਰੇ ਨੌਜਵਾਨਾਂ ਦੇ ਨਾਲ, ਔਰ ਭਦੌੜ ਹਲਕੇ ਦਾ ਸਰਵੇ ਤੁਹਾਡੇ ਸਾਹਮਣੇ ਰੱਖਾਂਗੇ। ਤਦ ਤੱਕ ਵੀ ਸਤਿ ਸ਼੍ਰੀ ਅਕਾਲ।